ਦਰਸ਼ਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਵਿੱਚ ਕੀਤੇ ਗਏ ਦਾਅਵਿਆਂ ਦੀ ਪ੍ਰਮਾਣਿਕਤਾ ਦੀ ਜਾਂਚ ਕਰ ਲੈਣ। ਸਤਿ ਸ਼੍ਰੀ ਅਕਾਲ ਜੀ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਦਰਸ਼ਕਾਂ ਦਾ ਮੈਂ ਮਨੀਸ਼ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ। ਏਂਜਲਸ ਇਮੀਗ੍ਰੇਸ਼ਨ ਤੋਂ ਵੀਜ਼ਾ ਐਕਸਪਰਟ ਵਿਨੇ ਹੈਰੀ ਜੀ ਸਾਡੇ ਨਾਲ ਇਸ ਵਾਰ ਇੱਕ ਵਾਰ ਫਿਰ ਤੋਂ ਮੰਚ 'ਤੇ ਹਾਜ਼ਰ ਨੇ। ਸੋ ਪਿਛਲੇ ਹਫ਼ਤੇ US ਦੇ ਦੌਰੇ ਤੋਂ ਵਾਪਸ ਪਰਤੇ ਨੇ, ਉੱਥੋਂ ਦੀ ਯੂਨੀਵਰਸਿਟੀ ਕਾਲਜ ਦੇ ਡੈਲੀਗੇਟਸ ਨਾਲ ਮਿਲ ਕੇ ਆਏ ਨੇ, ਬਹੁਤ ਸਾਰੇ ਟਾਈਅਪਸ ਹੋਏ ਨੇ, ਉੱਥੋਂ ਦੇ ਵਿਦਿਆਰਥੀਆਂ ਨੂੰ ਮਿਲਿਆ ਜਿਹੜੇ ਇੱਥੋਂ ਇਹਨਾਂ ਵੱਲੋਂ ਭੇਜੇ ਗਏ ਸੀ। ਸੋ ਕਿਸ ਤਰ੍ਹਾਂ ਦਾ ਇਹਨਾਂ ਦਾ ਦੌਰਾ ਰਿਹਾ ਸਭ ਤੋਂ ਪਹਿਲਾਂ ਉੱਥੋਂ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਜਾਣਾਂਗੇ ਕਿ ਅੱਜ ਅਗਰ ਵਿਦਿਆਰਥੀ ਪਲੱਸ ਟੂ ਕਰਕੇ ਪੇਪਰ ਦੇ ਚੁੱਕਾ ਹੈ ਹੁਣ ਉਹ ਕੀ ਕਰੇ। ਸੋ ਵਿਨੇ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ US ਦੌਰੇ ਤੁਸੀਂ ਵਾਪਸ ਪਰਤੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਾਰੇ ਦਰਸ਼ਕਾਂ ਦਾ ਵੀ ਇੰਨਾ ਮਾਣ ਦਿੰਦੇ ਹੋ ਤੁਸੀਂ ਲੋਕ, ਬਹੁਤ ਧੰਨਵਾਦ ਕਰਦਾ ਤੁਹਾਡਾ। ਬਹੁਤ ਵਧੀਆ ਰਿਸਪੋਂਸ ਮਿਲਦਾ ਜਦੋਂ ਅਮਰੀਕਾ ਜਾਈਦਾ, ਬੱਚਿਆਂ ਨੂੰ ਮਿਲੀਦਾ, ਬੱਚਿਆਂ ਜਿਨ੍ਹਾਂ ਦੇ ਵੀਜ਼ੇ ਲੱਗੇ ਅੱਜ ਬੱਚੇ ਸੈੱਟ ਨੇ ਉੱਥੇ, ਵਧੀਆ ਪੜ੍ਹਾਈ ਕਰਦੇ ਪਏ ਨੇ, ਪੜ੍ਹਾਈ ਦੇ ਨਾਲ ਬੱਚੇ ਕੰਮ ਵੀ ਕਰਦੇ ਪਏ ਨੇ, ਕਈ ਚੀਜ਼ਾਂ ਬੱਚਿਆਂ ਨੇ ਜੋ ਨਹੀਂ ਵੀ ਸੋਚੀਆਂ ਸੀਗੀਆਂ ਉਹ ਸਾਰੀਆਂ ਯੂਨੀਵਰਸਿਟੀਆਂ ਵੱਲੋਂ ਉਹਨਾਂ ਨੂੰ ਮਿਲੀਆਂ। ਵੈਲਕਮ ਕੀਤਾ ਜਾ ਰਿਹਾ ਅਮੈਰੀਕਨ ਐਜੂਕੇਸ਼ਨ ਵੱਲੋਂ, ਇੰਡੀਅਨ ਸਟੂਡੈਂਟ ਦਾ ਵੀਜ਼ੇ ਲੱਗ ਚੁੱਕੇ ਆ। ਧੰਨਵਾਦ ਕਰਦੇ ਹਾਂ ਤੁਹਾਡਾ, ਮੀਡੀਆ ਦਾ, ਦੂਰਦਰਸ਼ਨ ਦਾ, ਤਾਂ ਜੋ ਤੁਸੀਂ ਸਾਡੇ ਨਾਲ ਜੁੜਦੇ ਹੋ। ਥੈਂਕਸ ਕਰਦੇ ਹਾਂ ਫੇਸਬੁੱਕ ਦਾ, ਜਿਹਦੇ ਜ਼ਰੀਏ ਤੁਸੀਂ ਸਾਨੂੰ ਫੋਲੋ ਕਰਦੇ ਹੋ, ਸਾਰੀਆਂ ਚੀਜ਼ਾਂ ਦੇਖਦੇ ਹੋ। ਬੜੀ ਵੱਖਰੀ ਤਰੀਕਿਆਂ ਨਾਲ ਰਿਸਰਚ ਕਰਕੇ ਪ੍ਰੋਡਕਟ ਬਣਾਇਆ ਗਿਆ, ਜਦੋਂ ਕੋਈ ਮਿਹਨਤ ਕਰਦਾ ਵਾ, ਇਹ ਮਿਹਨਤ ਸਾਡੀ ਸੀਗੀ, ਤੁਹਾਡਾ ਆਸ਼ੀਰਵਾਦ ਸੀਗਾ। ਵੱਖਰੇ ਵੱਖਰੇ ਕਾਲਜ ਯੂਨੀਵਰਸਿਟੀਆਂ ਦੇ ਨਾਲ ਟਾਈ ਅਪ ਕੀਤੇ ਗਏ ਆ, ਪ੍ਰੋਡਕਟ ਲੱਭਿਆ ਗਿਆ, ਕਿੱਦਾਂ ਅੱਜ ਵੀਜ਼ਾ ਲਵਾਇਆ ਜਾ ਸਕਦਾ। ਹਜੇ ਤੱਕ ਬੱਚਾ ਕਨਫਿਊਜ਼ ਸੀਗਾ ਵੀਜ਼ਾ ਮਿਲਣਾ ਕਿੱਦਾਂ ਹੈਗਾ, ਕੋਈ ਬਿਨਾਂ ਆਇਲਸ ਦੇ ਉੱਤੇ ਐਡਮਿਸ਼ਨ ਦਵਾਈ ਜਾ ਰਿਹਾ ਸੀਗਾ ਬੱਚੇ ਨੂੰ, ਕੋਈ ਰਿਫਿਊਜ਼ ਹੋਏ ਨਾ, ਕੋਈ ਗੈਪ ਦੇ ਨਾਲ, ਬੜੀ ਵੱਖਰੀ ਤਰੀਕਿਆਂ ਨਾਲ ਪ੍ਰੋਡਕਟ ਹੈ, ਇਹਨੂੰ ਅੱਜ ਤੱਕ ਕੋਈ ਸਮਝ ਨਹੀਂ ਪਾਇਆ ਸੀਗਾ। ਜਦੋਂ ਅਮਰੀਕਾ ਦੀ ਐਜੂਕੇਸ਼ਨ ਦੀ ਗੱਲ ਕਰਦੇ, ਵਰਲਡ ਦੀ ਟੌਪ ਐਜੂਕੇਸ਼ਨ ਅੱਜ US ਦੇ ਵਿੱਚ ਹੈ। US ਇੱਕ ਖਿੱਚ ਦਾ ਕਾਰਨ ਬਣਿਆ ਹੋਇਆ, ਬਟ ਕਿਸੇ ਵੀ ਏਜੰਟ ਭਰਾ ਨੂੰ, ਕਿਸੇ ਵੀ ਸਟੂਡੈਂਟ ਨੂੰ ਇਹ ਨਹੀਂ ਸੀ ਪਤਾ ਅਲਟੀਮੇਟਲੀ ਇਹਦੇ ਤੱਕ ਪਹੁੰਚਣਾ ਕਿੱਦਾਂ। ਬੜੇ ਥੋੜ੍ਹੇ ਕੰਸਲਟੈਂਟ ਸੀਗੇ ਜਿਹੜੇ ਵੀਜ਼ਾ ਲਵਾਉਂਦੇ ਸੀਗੇ, ਜ਼ਿਆਦਾਤਰ ਲੋਕਾਂ ਵੱਲੋਂ ਗ੍ਰਾਈ ਕੀਤੀ ਜਾਂਦੀ ਸੀਗੀ। ਰਿਸਰਚ ਕਰਕੇ ਪ੍ਰੋਡਕਟ ਲੱਭ ਲਿੱਤਾ ਗਿਆ ਵਾ, ਕਿੱਦਾਂ ਵੀਜ਼ਾ ਲੱਗਣਾ। ਅੱਜ ਟੌਪ ਯੂਨੀਵਰਸਿਟੀਆਂ ਦੇ ਨਾਲ ਟਾਈ ਅਪ ਹੋ ਚੁੱਕੇ ਏਂਜਲਸ ਇਮੀਗ੍ਰੇਸ਼ਨ ਦੇ। ਪਿਛਲੇ ਇੱਕ ਮਹੀਨੇ ਦੇ ਵਿੱਚ 2 ਕੁ ਵਾਰੀ ਮੈਨੂੰ ਅਮਰੀਕਾ ਜਾਣਾ ਪਿਆ ਵਾ, ਸਪੈਸ਼ਲ ਮੇਰੀਆਂ ਟ੍ਰੇਨਿੰਗ ਸੀਗੀਆਂ ਯੂਨੀਵਰਸਿਟੀਆਂ ਦੇ ਵਿੱਚ, ਕਿੱਦਾਂ ਅਸੀਂ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਸਰਵਿਸ ਦੇ ਕੇ ਵੀਜ਼ੇ ਲਵਾਏ ਜਾ ਸਕਦੇ ਆ। ਕੁਛ ਇੱਕ ਐਜੂਕੇਸ਼ਨ ਐਕਸਪਰਟ ਨੂੰ ਮਿਲਿਆ ਮੈਂ ਉੱਥੇ, ਕੁਛ ਕਾਂਗਰਸਮੈਨ ਨੂੰ ਮਿਲ ਕੇ ਆਇਆ, ਜਿਹੜੇ ਪੋਲੀਟੀਸ਼ੀਅਨ ਹੁੰਦੇ ਆ, ਕੀ ਸੋਚਦੇ ਨੇ ਉਹ ਇੰਡੀਅਨਸ ਬਾਰੇ, ਕੀ ਸੋਚਦੇ ਨੇ ਇੰਡੀਅਨ ਸਟੂਡੈਂਟ ਬਾਰੇ। ਅੱਜ ਚਾਈਨਾ ਦਾ ਬਹੁਤ ਜ਼ਿਆਦਾ ਦਬਦਬਾ ਬਣਿਆ ਹੋਇਆ ਵਾ, ਚਾਈਨਾ ਦੀ ਆਬਾਦੀ ਬਹੁਤ ਜ਼ਿਆਦਾ ਵਾ, ਕਾਫੀ ਵੱਡੇ ਤਾਦਾਦ ਦੇ ਵਿੱਚ ਉਹ ਪਹੁੰਚ ਚੁੱਕੇ ਆ, ਉਹਨਾਂ ਦੇ ਪੜ੍ਹਨ ਵਾਸਤੇ ਬੱਚੇ ਉੱਥੇ ਅਮਰੀਕਾ 'ਚ, ਉਹਨਾਂ ਨੂੰ ਇੰਡੀਅਨਸ ਦੀ ਵੀ ਲੋੜ ਹੈਗੀ ਹੈ। ਅੱਜ US ਜਾਣਾ ਚਾਹੁੰਦੇ ਹੋ, ਕੇਸ ਤੁਹਾਡਾ ਤਾਂ ਫੜਿਆ ਜਾਏਗਾ ਏਂਜਲ ਇਮੀਗ੍ਰੇਸ਼ਨ ਵੱਲੋਂ ਜੇ ਉਹ ਵੀਜ਼ਾ ਲੱਗਣਾ। ਜੇ ਵੀਜ਼ਾ ਨਹੀਂ ਲੱਗਣ ਵਾਲਾ ਹੋਏਗਾ, ਅਸੀਂ ਤੁਹਾਨੂੰ ਸਟੇਟ ਫੋਰਵਰਡ ਮਨਾ ਕਰ ਦਿਆਂਗੇ। ਇੱਕ 3400 ਰੁਪਈਏ ਨਾਲ ਕੇਸ ਸ਼ੁਰੂ ਹੋਣਾ, ਸਿਰਫ 3450 ਰੁਪਏ ਰਜਿਸਟ੍ਰੇਸ਼ਨ ਫੀਸ ਦੇ ਕੇ, ਬਾਕੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ। ਅੰਬੈਸੀ ਦੀ ਫੀਸ ਹੈ, ਸਰਵਿਸ ਫੀਸ ਹੈ, I-20 ਦੀ ਫੀਸ ਆ, ਉਹ ਜਿੱਦਾਂ ਦੀਆਂ ਫੀਸਾਂ ਵਾ ਉਹ ਤੁਸੀਂ ਆਪ ਪੇ ਕਰਨੀਆਂ ਵਾ। ਹਰ ਬੱਚਾ ਬਾਹਰ ਨਹੀਂ ਜਾ ਸਕਦਾ, ਇੱਕ ਚੀਜ਼ ਨੂੰ ਆਪਣੇ ਦਿਮਾਗ 'ਚ ਬਿਠਾ ਲਓ, ਹਰ ਬੱਚਾ ਬਾਹਰ ਨਹੀਂ ਜਾ ਸਕਦਾ। ਅੱਜ ਜਦੋਂ ਬਾਹਰ ਜਾਣਾ ਵਾ, ਚੰਗੀ ਅੰਗਰੇਜ਼ੀ ਹੈਗੀ ਹੈ ਤੁਹਾਡੇ ਕੋਲ, ਚੰਗੀ ਪਰਸੈਂਟੇਜ ਹੈਗੀ ਹੈ, ਆਪਦੇ ਫੰਡ ਹੈਗੇ ਆ, ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾ ਸਕਦੇ ਹੋ। ਅਮਰੀਕਾ ਜਾਣਾ ਚਾਹੁੰਦੇ ਹੋ, ਸਾਡੀਆਂ ਬ੍ਰਾਂਚਾਂ 4 ਬ੍ਰਾਂਚਾਂ, ਤੁਸੀਂ ਚੰਡੀਗੜ੍ਹ 34 ਸੈਕਟਰ ਜਾ ਸਕਦੇ ਜੇ। ਚੰਡੀਗੜ੍ਹ 34 ਸੈਕਟਰ ਦੇ ਏਂਜਲ ਇਮੀਗ੍ਰੇਸ਼ਨ ਦੀ ਨਵੀਂ ਬ੍ਰਾਂਚ ਖੋਲ੍ਹੀ ਗਈ ਹੈ, ਜਿੱਥੇ ਮੈਂ ਅਕਸਰ ਅਵੇਲੇਬਲ ਹੈਗਾ। ਅੰਮ੍ਰਿਤਸਰ ਤੁਸੀਂ ਆ ਸਕਦੇ ਹੋ ਸਿਟੀ ਸੈਂਟਰ ਦੇ, ਜਲੰਧਰ ਬੱਸ ਸਟੈਂਡ ਸਾਡਾ ਪੁਰਾਣਾ ਆਫਿਸ ਹੈਗਾ ਏਂਜਲ ਇਮੀਗ੍ਰੇਸ਼ਨ BMC ਚੌਂਕ ਦੇ ਕੋਲ। ਦਿੱਲੀ ਦੇ ਵਿੱਚ ਤੁਸੀਂ ਤਿਲਕ ਨਗਰ ਆ ਕੇ ਜਾਣਕਾਰੀ ਲੈ ਸਕਦੇ ਜੇ। ਸੈਮੀਨਾਰ ਔਰਗਨਾਈਜ਼ ਕਰ ਰਹੇ ਹਾਂ ਅਸੀਂ ਇੱਕ ਰੁਦਰਪੁਰ ਦੇ ਵਿੱਚ, ਹੋਰ ਵੀ ਬਾਕੀ ਸ਼ਹਿਰਾਂ ਦੇ ਵਿੱਚ ਵੀ ਸੈਮੀਨਾਰ ਲੈ ਕੇ ਆਵਾਂਗੇ। ਅੱਜ ਅਮੈਰੀਕਨ ਐਜੂਕੇਸ਼ਨ ਨੂੰ ਅਸੀਂ ਪ੍ਰਮੋਟ ਕਰਦੇ ਪਏ ਹਾਂ, ਉਹਦੇ ਨਾਲ ਸੰਬੰਧਿਤ ਕੋਈ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਹੈਗਾ, ਤੁਸੀਂ ਕਿਸੇ ਵੀ ਮੌਕੇ 'ਤੇ ਬ੍ਰਾਂਚ ਦੇ ਵਿੱਚ ਆ ਕੇ ਮੇਰੇ ਨਾਲ ਅਪੁਆਇੰਟਮੈਂਟ ਰੱਖ ਕੇ ਮੈਨੂੰ ਮਿਲ ਸਕਦੇ ਹੋ ਜੀ। ਸੋ ਦੇਖਣ ਵਾਲੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਏਂਜਲਸ ਇਮੀਗ੍ਰੇਸ਼ਨ ਤੋਂ ਵਿਨੇ ਹੈਰ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਸੋ US ਦੇ ਦੌਰੇ ਤੋਂ ਪਰਤੇ ਨੇ, ਵਿਦਿਆਰਥੀਆਂ ਨਾਲ ਉੱਥੋਂ ਮੁਖਾਤਿਬ ਹੋਏ, ਉੱਥੋਂ ਦੇ ਯੂਨੀਵਰਸਿਟੀ ਦੇ ਡੈਲੀਗੇਟਸ ਨਾਲ ਮੁਖਾਤਿਬ ਹੋਏ, ਉੱਥੋਂ ਟ੍ਰੇਨਿੰਗਸ ਅਟੈਂਡ ਕਰਕੇ ਆਏ ਨੇ ਕਿ ਕਿਸ ਤਰ੍ਹਾਂ ਦਾ ਵਿਦਿਆਰਥੀ ਚਾਹੀਦਾ ਹੈ ਪੰਜਾਬ ਤੋਂ USA ਦੇ ਵਿੱਚ। ਸੋ ਅਗਲੇ ਹੁਣ ਸਵਾਲ ਜਵਾਬ ਦਾ ਸਿਲਸਿਲਾ ਜਾਰੀ ਰੱਖਾਂਗੇ, ਕਿਉਂਕਿ ਬਹੁਤ ਸਾਰੇ ਸਵਾਲ ਸਾਡੇ ਇਕੱਠੇ ਹੋਏ ਸੀ, ਬਹੁਤ ਸਾਰੀ ਕੁਐਰੀਜ਼ ਸੀ। ਸੋ ਵਿਨੇ ਜੀ, ਪਲੱਸ ਟੂ ਵਿਦਿਆਰਥੀਆਂ ਨੇ ਪੇਪਰ ਦੇ ਦਿੱਤੇ ਨੇ, ਪਲੱਸ ਟੂ ਦੇ ਬਾਅਦ ਹੁਣ ਵਿਹਲੇ ਹੋ ਚੁੱਕੇ ਨੇ ਇੱਕ ਤਰੀਕੇ ਨਾਲ, ਕੁਝ ਇੱਕ ਵਿਦਿਆਰਥੀ ਜਿਹੜੇ ਨੇ ਉਹ ਆਇਲਸ ਵੱਲ ਨੂੰ ਜਾ ਰਹੇ ਨੇ, ਕੁਝ PTs ਵੱਲ ਨੂੰ ਜਾ ਰਹੇ ਨੇ, ਬਟ ਸਟਿਲ ਕੁਝ ਇੱਕ ਵਿਦਿਆਰਥੀ ਹਾਲੇ ਵੀ ਬਚੇ ਨੇ ਜਿਹੜੇ ਰਿਕੁਆਇਰਮੈਂਟਸ ਮੀਟ ਨਹੀਂ ਕਰ ਪਾ ਰਹੇ, ਐਲੀਜੀਬਿਲਟੀ ਨਹੀਂ ਮੀਟ ਕਰ ਪਾ ਰਹੇ। ਕੈਨੇਡਾ ਦੀ ਗੱਲ ਕਰੀਏ 6 ਬੈਂਡ ਮੰਗੇ ਜਾ ਰਹੇ ਨੇ, ਨਿਊਜ਼ੀਲੈਂਡ ਦੀ ਗੱਲ ਕਰੀਏ 5.5 ਬੈਂਡ ਮੰਗੇ ਜਾ ਰਹੇ ਨੇ, ਜਾਂ US ਦੀ ਗੱਲ ਕਰੀਏ 6.5 ਬੈਂਡ ਮੰਗੇ ਜਾ ਰਹੇ ਨੇ, ਐਲੀਜੀਬਿਲਟੀ ਪੂਰੀ ਨਹੀਂ ਕਰ ਰਹੇ ਉਹ ਵਿਦਿਆਰਥੀ ਅੱਜ ਕੀ ਕਰਨ ਜੀ। ਦੇਖੋ ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗਾ, ਪਹਿਲਾਂ ਤਾਂ ਤੁਸੀਂ ਬਹੁਤ ਵਧੀਆ ਮਿਹਨਤ ਕਰਕੇ ਪੇਪਰ ਦਿੱਤੇ ਆ, ਵੇਟ ਕਰੋ, ਤੁਹਾਡਾ ਰਿਜ਼ਲਟ ਵਧੀਆ ਆਏਗਾ।
ਕਿਸੇ ਦਾ ਵੀਜ਼ਾ ਲੱਗ ਗਿਆ ਨਾ ਮਤਲਬ ਇਹ ਨਹੀਂ ਕਿ ਤੁਹਾਡਾ ਵੀ ਲੱਗ ਜਾਏਗਾ। ਥੋੜ੍ਹਾ ਜਿਹਾ ਸਮਝੋ ਇਹਨੂੰ ਸਾਰੇ ਸਿਸਟਮ ਨੂੰ। ਅੱਜ ਤੁਸੀਂ ਇੰਡੀਆ 'ਚ ਵੀ ਪੜ੍ਹਨਾ ਫਿਰ ਵੀ ਤੁਹਾਨੂੰ ਤਿਆਰੀ ਕਰਨੀ ਪੈਂਦੀ। ਹੁਣ ਤੁਸੀਂ ਬਾਹਰ ਬਾਰੇ ਸੋਚਦੇ ਪਏ ਹੋ, ਤੁਸੀਂ ਕਿਤੇ ਵੀ ਜਾ ਸਕਦੇ ਹੋ ਪੜ੍ਹਨ। ਥੋੜ੍ਹੇ ਜਿਹੇ ਐਜੂਕੇਸ਼ਨ ਇੰਡਸਟਰੀ ਦੇ ਜੋ ਰੂਲ ਰੈਗੂਲੇਸ਼ਨ ਹੈਗੇ ਉਹਨੂੰ ਫੋਲੋ ਕਰੋ। ਆਇਲਸ ਤੋਂ ਬਿਨਾਂ ਦਾਖਲਾ ਨਹੀਂ ਹੋਣਾ, ਆਇਲਸ ਤੋਂ ਬਿਨਾਂ ਐਲੀਜੀਬਲ ਨਹੀਂ ਹੈਗੇ, ਜੋ ਕਿ ਬੇਸਿਕ ਕੁਆਲੀਫਿਕੇਸ਼ਨ ਹੈ। ਤੁਹਾਡੇ ਕੋਲ ਅੰਗਰੇਜ਼ੀ ਹੋਣੀ ਚਾਹੀਦੀ ਹੈ, ਅੰਗਰੇਜ਼ੀ ਇਸ ਲੈਵਲ ਦੀ ਹੋਣੀ ਚਾਹੀਦੀ ਕਿ ਤੁਸੀਂ ਡੈਮੋਸਟ੍ਰੇਸ਼ਨ ਕਰ ਸਕੋ, ਤੁਸੀਂ ਅੰਬੈਸੀ ਨੂੰ ਦੱਸ ਸਕੋ ਕਿ ਤੁਸੀਂ ਉੱਥੇ ਜਾ ਕੇ ਪੜ੍ਹ ਸਕਦੇ ਹੋ। ਅੱਜ ਜਦੋਂ ਕੈਨੇਡਾ ਦੀ ਗੱਲ ਕਰਦੇ ਹਾਂ, ਕੈਨੇਡਾ ਨੇ ਇੱਕ ਪੈਰਾਮੀਟਰ ਰੱਖਿਆ ਪਿਛਲੇ 5 ਸਾਲ ਤੋਂ ਕਿ ਅਸੀਂ 6 ਬੈਂਡ ਤੋਂ ਥੱਲੇ ਐਡਮਿਸ਼ਨ ਨਹੀਂ ਦੇਣੀ, 6 ਬੈਂਡ ਤੋਂ ਥੱਲੇ ਵੀਜ਼ਾ ਨਹੀਂ ਅਪਲਾਈ ਕਰਨਾ। ਤੁਸੀਂ 5 ਬੈਂਡ 'ਤੇ ਕੈਨੇਡਾ ਦਾ ਵੀਜ਼ਾ ਨਹੀਂ ਅਪਲਾਈ ਕਰਦੇ। ਜਦੋਂ ਕੋਈ 5 ਬੈਂਡ ਦੀ ਐਡ ਦਿੰਦਾ ਵਾ, ਤੁਹਾਨੂੰ 5 ਬੈਂਡ 'ਤੇ ਕੈਨੇਡਾ ਜਾਣ ਦਾ ਝਾਂਸਾ ਦਿੱਤਾ ਜਾਂਦਾ, ਤੁਹਾਨੂੰ ਸਮਝ ਲੱਗ ਜਾਂਦੀ ਤੁਸੀਂ ਬੇਵਕੂਫ ਨਹੀਂ ਬਣਦੇ। ਜਦੋਂ ਇਹ ਗੱਲ ਅਮਰੀਕਾ ਦੀ ਹੁੰਦੀ ਹੈ, ਉਦੋਂ ਤੁਸੀਂ ਬੇਵਕੂਫ ਇੱਕ ਮਿੰਟ 'ਚ ਬਣਦੇ ਹੋ ਕਿ ਨਹੀਂ ਜੀ ਅਮਰੀਕਾ ਨੇ ਤਾਂ ਬਿਨਾਂ ਆਇਲਸ ਦੇ ਵੀਜ਼ਾ ਦੇ ਦੇਣਾ। ਬਿਨਾਂ ਆਇਲਸ ਦੇ ਵੀਜ਼ਾ ਉਹਨਾਂ ਸਟੂਡੈਂਟ ਵਾਸਤੇ ਬਣਿਆ ਜਿਹੜੇ ਕੋਲ CBSE ਨਾਲ ਪੜ੍ਹੇ ਆ, ਜਿਨ੍ਹਾਂ ਦੇ ਕੋਲ 80-90% ਨੰਬਰ ਹੈਗੇ ਆ। ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚੋਂ ਪੜ੍ਹੇ ਹੋ, ਤੁਸੀਂ ਬਿਨਾਂ ਆਇਲਸ ਦੇ ਬਾਹਰ ਨਹੀਂ ਜਾ ਸਕਦੇ। ਇਸ ਚੀਜ਼ ਨੂੰ ਆਪਣੇ ਮਨ 'ਚ ਬਿਠਾ ਲਓ। ਜੇ 100 ਪਿੱਛੇ ਇੱਕ ਵੀਜ਼ਾ ਲੱਗ ਵੀ ਗਿਆ, ਅਲਟੀਮੇਟਲੀ ਨੁਕਸਾਨ ਤੁਹਾਡਾ ਵਾ। ਚੰਗੀ ਅੰਗਰੇਜ਼ੀ ਹੀ ਤੁਹਾਨੂੰ ਬਾਹਰ ਲਿਜਾ ਸਕਦੀ ਹੈ। ਇਸ ਕਰਕੇ ਪਹਿਲ ਆਪਣੀ ਸ਼ੁਰੂ ਕਰੋ। +2 ਤੁਹਾਡੀ ਖਤਮ ਹੋ ਗਈ, ਅੰਗਰੇਜ਼ੀ ਦਾ ਟੈਸਟ ਦਿਓ, ਆਇਲਸ ਦੇ ਵਿੱਚ ਚੰਗੇ ਸਕੋਰ ਲਓ। ਅੰਗਰੇਜ਼ੀ ਪੜ੍ਹਨ ਵਾਸਤੇ ਕਿਸੇ ਵੱਡੇ ਸ਼ਹਿਰ 'ਚ ਜਾਓ, ਕਿਸੇ ਵੱਡੇ ਸੈਂਟਰ ਦੇ ਵਿੱਚ ਜਾਓ, ਪਿੰਡਾਂ ਦੇ ਵਿੱਚੋਂ ਛੋਟੇ ਸੈਂਟਰਾਂ 'ਚੋਂ ਬਾਹਰ ਨਿਕਲੋ। ਅਗਲਾ ਸਟੈਪ, ਤੁਹਾਡੀ ਪਰਸੈਂਟੇਜ ਵਧੀਆ ਹੋਣੀ ਚਾਹੀਦੀ ਹੈ। ਵਧੀਆ ਮੀਨਸ ਤੁਹਾਡੀ ਪਰਸੈਂਟੇਜ 70% ਤੋਂ ਉੱਪਰ ਹੋਣੀ ਚਾਹੀਦੀ ਜੇ ਤੁਸੀਂ ਕਿਸੇ ਚੰਗੇ ਕਾਲਜ ਯੂਨੀਵਰਸਿਟੀ 'ਚ ਦਾਖਲਾ ਲੈਣਾ। ਤੁਹਾਡੀ ਪਰਸੈਂਟੇਜ ਘੱਟ ਹੈਗੀ ਹੈ, ਘੱਟ ਆ ਰਹੀ ਹੈ, ਜਿੱਦਾਂ ਹਜੇ ਬੱਚੇ ਬਹੁਤ ਸਾਰੇ ਨੇ ਜਿਨ੍ਹਾਂ ਨੇ ਇਗਜ਼ਾਮ ਦਿੱਤੇ ਹੋਏ ਨੇ, ਤੁਹਾਡੀ ਪਰਸੈਂਟੇਜ ਘੱਟ ਆ ਰਹੀ, ਕੋਈ ਫਾਊਂਡੇਸ਼ਨ ਕੋਰਸ ਲੱਭ ਸਕਦੇ ਜੇ। ਤੁਸੀਂ ਆਸਟ੍ਰੇਲੀਆ ਜਾ ਸਕਦੇ ਹੋ, ਤੁਸੀਂ ਨਿਊਜ਼ੀਲੈਂਡ ਜਾ ਸਕਦੇ ਹੋ, ਕੈਨੇਡਾ ਜਾ ਸਕਦੇ ਹੋ, US ਜਾ ਸਕਦੇ ਹੋ। 4 ਡਿਵੈਲਪ ਕੰਟਰੀਆਂ ਦੀ ਹੀ ਮੈਂ ਗੱਲ ਕਰਾਂਗਾ, ਮੈਂ ਇੱਥੇ ਕਿਸੇ ਹੋਰ ਕੰਟਰੀ ਦੀ ਗੱਲ ਨਹੀਂ ਕਰਦਾ। ਅਸੀਂ ਇਹ 4 ਡਿਵੈਲਪ ਕੰਟਰੀਆਂ ਦੇ ਵਿੱਚ ਹੀ ਬੱਚਿਆਂ ਨੂੰ ਭੇਜਦੇ ਹਾਂ। ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਜੇ, ਬੜੇ ਬੱਚੇ ਸਟੂਡੈਂਟ ਆ ਜਿਹੜੇ ਕਿ ਆਸਟ੍ਰੇਲੀਆ ਬਾਰੇ ਸੁਣਨਾ ਚਾਹੁੰਦੇ, ਸਾਨੂੰ ਅਕਸਰ ਸਵਾਲ ਆਉਂਦੇ ਆ। ਅੱਜ ਆਸਟ੍ਰੇਲੀਆ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਫਾਈਲਾਂ ਹੋਲਡ 'ਤੇ ਪਾਈਆਂ ਹੋਈਆਂ। ਆਸਟ੍ਰੇਲੀਆ ਦੇ ਵਿੱਚ ਜਿਹੜਾ ਵੀ ਬੱਚਾ ਅਪਲਾਈ ਕਰਦਾ ਪਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ, ਜਾਂ ਉਹਦਾ ਵੀਜ਼ਾ ਰਿਫਿਊਜ਼ ਹੋ ਰਿਹਾ, ਜਾਂ ਉਹਦਾ ਰਿਜ਼ਲਟ ਹੀ ਨਹੀਂ ਆਉਂਦਾ ਪਿਆ। ਬਹੁਤ ਸਾਰੇ ਇਹੋ ਜਿਹੇ ਸਟੂਡੈਂਟ ਨੇ ਜਿਨ੍ਹਾਂ ਨੂੰ 2-2, 3-3 ਮਹੀਨੇ ਹੋ ਗਏ ਫਾਈਲਾਂ ਅੰਬੈਸੀ 'ਚ ਪਈਆਂ। ਇੱਦਾਂ ਦੇ ਸਟੂਡੈਂਟ ਦੇ ਵੀਜ਼ੇ ਨਹੀਂ ਲੱਗਦੇ ਪਏ। ਜੇਕਰ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚੋਂ ਪੜ੍ਹੇ ਹੋ, ਤੁਹਾਡੀ ਪਰਸੈਂਟੇਜ ਘੱਟ ਹੈ, ਨਾ ਅਪਲਾਈ ਕਰਿਓ, ਆਪਣੇ ਪੈਸੇ ਖਰਾਬ ਕਰ ਬੈਠੋਗੇ। ਅਕਸਰ ਸਟੂਡੈਂਟ ਸਾਡੇ ਕੋਲ ਆਉਂਦਾ ਵਾ, ਮੈਂ ਬਾਹਰ ਜਾਣਾ ਚਾਹੁੰਦਾ। ਅੱਜ ਬਹੁਤ ਸਾਰੇ ਲੋਕ ਨੇ ਬਾਹਰ ਜਾਣਾ ਚਾਹੁੰਦੇ ਨੇ, ਅਸੀਂ ਇਹ ਸਰਵਿਸ ਨਹੀਂ ਸੀ ਦੇ ਪਾਉਂਦੇ, ਅਸੀਂ ਸਿਰਫ ਸਟੂਡੈਂਟ ਵੀਜ਼ਾ ਤੱਕ ਹੀ ਸੀਮਿਤ ਸੀਗੇ। ਤੁਸੀਂ ਕਿਸੇ ਵੀ ਕੰਮ ਵਾਸਤੇ ਬਾਹਰ ਜਾਣਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਤੁਹਾਨੂੰ ਵਿਜ਼ਟਰ ਵੀਜ਼ਾ ਦੇ ਉੱਤੇ ਭੇਜ ਸਕਦੇ ਹਾਂ, ਅਸੀਂ ਤੁਹਾਨੂੰ ਟੂਰਿਸਟ ਵੀਜ਼ਾ ਦੇ ਉੱਤੇ ਭੇਜ ਸਕਦੇ ਹਾਂ। ਅੱਜ ਤੁਸੀਂ ਆਸਟ੍ਰੇਲੀਆ ਜਾਣਾ, 5 ਬੈਂਡ ਹੈ, ਤੁਸੀਂ ਆਰਟਸ ਦੇ ਨਾਲ ਪੜ੍ਹੇ ਹੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚੋਂ, ਤੁਸੀਂ ਕਰਨ ਕੀ ਜਾਣਾ ਆਸਟ੍ਰੇਲੀਆ? ਤੁਸੀਂ ਆਸਟ੍ਰੇਲੀਆ ਘੁੰਮਣ ਜਾਣਾ ਵਾ, ਤੁਸੀਂ ਕਿਸੇ ਰਿਸ਼ਤੇਦਾਰ ਨੂੰ ਮਿਲਣ ਜਾਣਾ, ਤੁਹਾਡਾ ਕੋਈ ਦੋਸਤ ਰਹਿੰਦਾ ਉੱਥੇ, ਉਹਦੇ ਕੋਲ ਸਪੋਂਸਰ ਮੰਗਾਓ, ਵਿਜ਼ਟਰ ਵੀਜ਼ਾ ਅਪਲਾਈ ਕਰ ਲਓ। ਸਿਰਫ ਅਸੀਂ ਸਟੂਡੈਂਟ ਵੀਜ਼ਾ 'ਤੇ ਬਾਹਰ ਨਹੀਂ ਜਾ ਸਕਦੇ, ਹੋਰ ਵੀ ਬਹੁਤ ਸਾਰੇ ਪ੍ਰੋਡਕਟ ਹੈਗੇ ਆ। ਕੋਈ ਇਨਵੈਸਟਮੈਂਟ ਕਰਕੇ ਜਾ ਸਕਦਾ, ਕੋਈ ਕੰਮ ਕਰਨ ਜਾ ਸਕਦਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਐਰੀ ਹੈਗੀ ਹੈ, ਸਾਡੇ ਦਫ਼ਤਰਾਂ ਦੇ ਵਿੱਚ ਆਓ। ਤੁਸੀਂ ਜੋ ਵੀ ਬਾਹਰ ਕਰਨ ਜਾਣਾ ਚਾਹੁੰਦੇ ਜੇ ਕੋਈ ਕੰਮ ਕਰਦਾ ਪਿਆ ਇੱਥੇ 2-4 ਸਾਲ 5 ਸਾਲ ਤੋਂ, ਉਹ ਸ਼ੋਰਟ ਕੋਰਸਾਂ ਵਾਸਤੇ ਜਾ ਸਕਦਾ ਵਾ। ਜੇ ਤੁਹਾਡੀ ਕੰਪਨੀ ਤੁਹਾਨੂੰ ਬਾਹਰ ਭੇਜ ਰਹੀ ਹੈ, ਤੁਸੀਂ ਟ੍ਰੇਨਿੰਗ ਵਾਸਤੇ ਜਾ ਸਕਦੇ ਜੇ, ਤੁਸੀਂ ਇੰਟਰਨਸ਼ਿਪ ਦੇ ਵੀਜ਼ੇ ਦੇ ਉੱਤੇ ਜਾ ਸਕਦੇ ਜੇ, ਤੁਸੀਂ ਵਿਜ਼ਟਰ ਵੀਜ਼ਾ 'ਤੇ ਘੁੰਮਣ ਜਾ ਸਕਦੇ ਜੇ। 10-10 ਸਾਲ ਦੇ ਅਮਰੀਕਾ ਵੀਜ਼ਾ ਦਿੰਦਾ ਵਾ, ਮਿਲਦੇ ਵੀ ਇਹ ਬੱਚਿਆਂ ਦੇ, ਰਿਫਿਊਜ਼ ਵੀ ਹੁੰਦੇ ਆ ਉਹਨੂੰ ਮਿਲਦੇ ਜਿਹੜਾ ਸੱਚ ਦੇ ਆਧਾਰ 'ਤੇ ਅਪਲਾਈ ਕਰਦਾ। ਅੱਜ +2 ਦਾ ਪੇਪਰ ਖਤਮ ਕੀਤਾ ਵਾ, ਤੁਸੀਂ ਕੰਸੈਂਟਰੇਸ਼ਨ ਸਾਰੀ ਕਰੋ ਆਇਲਸ ਦੇ ਉੱਤੇ। ਜੇ ਆਰਟਸ ਦੇ ਨਾਲ ਪੜ੍ਹੇ ਜਾਓ, ਚਾਂਸ ਬਹੁਤ ਘੱਟ ਹੈਗੇ ਆ ਦਾਖਲਾ ਹੁੰਦੇ। ਫਿਰ ਵੀ ਜੇ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ, ਸਾਡੀ ਕਿਸੇ ਵੀ ਬ੍ਰਾਂਚ ਦੇ ਵਿੱਚ ਜਾਓ, ਕਿਸੇ ਤਰ੍ਹਾਂ ਦਾ ਕੋਈ ਵੀ ਜਾਣਕਾਰੀ ਚਾਹੁੰਦੇ ਜੇ, ਬ੍ਰਾਂਚ ਜਾ ਕੇ ਮੇਰੇ ਨਾਲ ਅਪੁਆਇੰਟਮੈਂਟ ਫਿਕਸ ਕਰ ਲਓ। ਤੁਹਾਨੂੰ ਮੌਕੇ ਦੇ ਉੱਤੇ ਦੱਸ ਦਿੱਤਾ ਜਾਏਗਾ ਤੁਹਾਡਾ ਕੇਸ ਹੋਣਾ ਕਿ ਨਹੀਂ ਹੋਣਾ। ਤੁਹਾਡੀ ਐਪਲੀਕੇਸ਼ਨ ਤਾਂ ਫੜਾਂਗੇ ਅਸੀਂ ਜੇ ਸਾਡੇ ਕੋਲ ਲੱਗਦਾ ਹੋਏਗਾ ਕਿ ਅਸੀਂ ਤੁਹਾਨੂੰ ਸਕਸੈਸ ਦਵਾ ਸਕਦੇ ਹਾਂ। ਨਵਾਂ ਫਾਈਨੈਂਸ਼ੀਅਲ ਈਅਰ ਸ਼ੁਰੂ ਹੋਇਆ ਵਾ, ਇਹ ਨਵੇਂ ਫਾਈਨੈਂਸ਼ੀਅਲ ਈਅਰ 'ਚ ਸਾਡਾ ਇਹ ਵਾਅਦਾ ਸਾਰਿਆਂ ਨੂੰ, ਅਸੀਂ ਤੁਹਾਨੂੰ ਰਿਜ਼ਲਟ ਓਰੀਐਂਟਿਡ ਕੰਮ ਦਿਖਾਵਾਂਗੇ। ਅਸੀਂ ਵੀਜ਼ੇ ਉਹੀ ਅਪਲਾਈ ਕਰਾਂਗੇ ਜਿਨ੍ਹਾਂ ਦੇ ਵੀਜ਼ੇ ਲੱਗਣੇ ਆ, ਨਾ ਕਿ ਸਾਰੀਆਂ ਐਪਲੀਕੇਸ਼ਨ ਅਪਲਾਈ ਕਰਾਂਗੇ। ਅੱਜ ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਜੇ, ਨਿਊਜ਼ੀਲੈਂਡ ਜਾਣਾ ਚਾਹੁੰਦੇ ਹੋ, ਕੈਨੇਡਾ ਤੋਂ ਰਿਫਿਊਜ਼ ਹੋ ਚੁੱਕੇ ਹੋ, ਨਹੀਂ ਕੋਈ ਹੱਲ ਲੱਭਦਾ ਪਿਆ, ਸਾਡੇ ਕੋਲ ਆਓ। ਅਸੀਂ ਬਹੁਤ ਸਾਰੇ ਐਕਸਪਰਟ ਦੇ ਨਾਲ ਕੰਮ ਕਰਦੇ ਹਾਂ, ਬਹੁਤ ਸਾਰੇ ਇਮੀਗ੍ਰੇਸ਼ਨ ਲਾਇਰਸ ਦੇ ਨਾਲ ਕੰਮ ਕਰਦੇ ਹਾਂ, ਜਿਨ੍ਹਾਂ ਦੇ ਨਾਲ ਮਿਲ ਕੇ ਅਸੀਂ ਤੁਹਾਡੇ ਵਾਸਤੇ ਕੋਈ ਸਲੂਸ਼ਨ ਕੱਢ ਸਕਦੇ ਹਾਂ। ਮੈਨੂੰ ਮਿਲਣਾ ਚਾਹੁੰਦੇ ਜੇ, ਮੇਰੀ ਟੀਮ ਨੂੰ ਮਿਲਣਾ ਚਾਹੁੰਦੇ ਜੇ, ਕਿਸੇ ਵੇਲੇ ਵੀ ਆ ਸਕਦੇ ਜੇ। ਫੇਸਬੁੱਕ ਦਾ ਬਹੁਤ ਥੈਂਕਸ ਕਰਾਂਗੇ, ਬੜੀ ਵਧੀਆ ਚੀਜ਼ ਸ਼ੁਰੂ ਕੀਤੀ।
ਕਿਸੇ ਵੀ ਬ੍ਰਾਂਚ ਦੇ ਵਿੱਚ ਜਾਓਗੇ ਸਿਰਫ ਇੱਕੋ ਚੀਜ਼ ਯਾਦ ਰੱਖਿਓ ਤੁਹਾਡੇ ਕੋਲ ਸਿਰਫ ਇੱਕ 3450 ਰੁਪਏ ਪਹਿਲਾਂ ਲਿੱਤੇ ਜਾਣਗੇ 3000 ਰੁਪਏ ਸਾਡੀ ਫੀਸ ਹੈ 450 ਰੁਪਏ ਸਰਵਿਸ ਟੈਕਸ ਹੈ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਤੁਸੀਂ ਦੇਣਾ ਸਾਰੇ ਪੈਸੇ ਸਾਨੂੰ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਜੀ ਸੋ ਜਿਹੜੇ ਦੋਸਤਾਂ ਨੇ ਹੁਣ ਟੀ ਵੀ ਸੈੱਟ ਔਨ ਕੀਤਾ ਉਹਨਾਂ ਨੂੰ ਫਿਰ ਤੋਂ ਦੱਸ ਦਈਏ ਕਿ ਏਂਜਲਸ ਇਮੀਗ੍ਰੇਸ਼ਨ ਤੋਂ ਵਿਨੇ ਹੈਰੀ ਜੇ ਸਾਡੇ ਨਾਲ ਗੱਲਬਾਤ ਕਰ ਰਹੇ ਨੇ ਇਸ ਮੰਚ 'ਤੇ ਔਰ ਯੂ ਐੱਸ ਏ ਦੌਰੇ ਤੋਂ ਵਾਪਸ ਪਰਤੇ ਨੇ ਔਰ ਬਹੁਤ ਜਾਣਕਾਰੀ ਲੈ ਕੇ ਉੱਥੋਂ ਆਏ ਨੇ ਕਿ ਕਿਸ ਤਰ੍ਹਾਂ ਦੇ ਵਿਦਿਆਰਥੀ ਯੂ ਐੱਸ ਏ ਲਈ ਇੱਥੋਂ ਪੰਜਾਬ ਦੇ ਵਿੱਚੋਂ ਚਾਹੀਦੇ ਨੇ ਸੋ ਆਪਣਾ ਕੇਸ ਪ੍ਰੋਸੈਸ ਕਰਾਉਣਾ ਚਾਹੁੰਦੇ ਹੋ ਏਂਜਲਸ ਇਮੀਗ੍ਰੇਸ਼ਨ ਦੇ ਦਫ਼ਤਰ ਵਿੱਚ ਤੁਸੀਂ ਆ ਸਕਦੇ ਹੋ ਜਲੰਧਰ ਵਿੱਚ ਇਹਨਾਂ ਦਾ ਦਫ਼ਤਰ ਹੈ ਅੰਮ੍ਰਿਤਸਰ ਵਿੱਚ ਇਹਨਾਂ ਦਾ ਦਫ਼ਤਰ ਹੈ ਚੰਡੀਗੜ੍ਹ ਦੇ ਵਿੱਚ ਆਫਿਸ ਏਂਜਲਸ ਇਮੀਗ੍ਰੇਸ਼ਨ ਦਾ ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਵੀ ਆਫਿਸ ਹੈ ਸੋ ਆਫਿਸ ਦਾ ਐਡਰੈਸ ਜਾਣਨਾ ਚਾਹੁੰਦੇ ਹੋ ਟੀ ਵੀ ਸਕਰੀਨ 'ਤੇ ਨੰਬਰ ਚੱਲ ਰਹੇ ਨੇ ਉਸ ਨੰਬਰ 'ਤੇ ਕਾਲ ਕਰਕੇ ਆਫਿਸ ਦਾ ਐਡਰੈਸ ਜਾਣ ਸਕਦੇ ਹੋ ਵਿਨੇ ਹੈਰੀ ਜੀ ਨਾਲ ਅਪੋਇੰਟਮੈਂਟ ਫਿਕਸ ਕਰਨਾ ਚਾਹੁੰਦੇ ਹੋ ਅਪੋਇੰਟਮੈਂਟ ਫਿਕਸ ਕਰ ਸਕਦੇ ਹੋ ਤਾਂ ਕਿ ਤੁਸੀਂ ਕਿਵੇਂ ਯੂ ਐੱਸ ਏ ਜਾ ਸਕਦੇ ਹੋ ਕਿਵੇਂ ਆਸਟ੍ਰੇਲੀਆ ਜਾ ਸਕਦੇ ਹੋ ਕਿਵੇਂ ਕੈਨੇਡਾ ਜਾ ਸਕਦੇ ਹੋ ਕਿਵੇਂ ਨਿਊਜ਼ੀਲੈਂਡ ਜਾ ਸਕਦੇ ਹੋ ਉਸ ਬਾਬਤ ਜਾਣਕਾਰੀ ਤੁਹਾਨੂੰ ਦਿੱਤੀ ਜਾ ਸਕੇ ਸੋ ਵਿਨੇ ਜੀ ਜਿਵੇਂ ਆਪਾਂ ਆਫ ਦੀ ਰਿਕਾਰਡ ਕਰ ਰਹੇ ਸੀ ਕਿ B1 B2 ਕੈਟਾਗਰੀਜ਼ ਏਂਜਲਸ ਇਮੀਗ੍ਰੇਸ਼ਨ ਵੱਲੋਂ ਸ਼ੁਰੂ ਕੀਤੇ ਗਏ ਸੋ ਇੱਕ ਟੂਰਿਸਟ ਔਰ ਵਿਜ਼ਟਰ ਕੈਟਾਗਰੀ ਦੀ ਸ਼ੁਰੂਆਤ ਕੀਤੀ ਏਂਜਲਸ ਵੱਲੋਂ ਕੀ ਰਿਕੁਆਇਰਮੈਂਟਸ ਰਹਿਣਗੀਆਂ ਜੇਕਰ ਕਿਸੇ ਨੇ ਟੂਰਿਸਟ ਜਾਂ ਵਿਜ਼ਟਰ ਵੀਜ਼ਾ 'ਤੇ ਬਾਹਰ ਜਾਣਾ ਦੇਖੋ ਜਿਹੜੇ ਵੀ ਲੋਕ ਬਾਹਰ ਜਾਣਾ ਚਾਹੁੰਦੇ ਕੋਈ ਜ਼ਰੂਰੀ ਨਹੀਂ ਹੁੰਦਾ ਹਰ ਬੰਦੇ ਨੇ ਪੜ੍ਹ ਨਹੀਂ ਜਾਣਾ ਕੋਈ ਇਹ ਜ਼ਰੂਰੀ ਨਹੀਂ ਹੈਗਾ ਕਿ ਤੁਹਾਡਾ ਗੈਪ ਹੈਗਾ ਪੜ੍ਹਾਈ ਤੁਸੀਂ ਕਰਨ ਕੀ ਜਾਣਾ ਪਹਿਲਾਂ ਦੇਖੋ ਬਾਹਰ ਤੁਹਾਡਾ ਕੋਈ ਰਿਸ਼ਤੇਦਾਰ ਰਹਿੰਦਾ ਵਾ ਤੁਸੀਂ ਉਹਦੇ ਕੋਲੋਂ ਸਪੋਂਸਰ ਮੰਗਾਓ ਤੁਸੀਂ ਉਹਦੇ ਕੋਲੋਂ ਇਨਵੀਟੇਸ਼ਨ ਲੈਟਰ ਮੰਗਾਓ ਸਾਡੇ ਕੋਲ ਆਓ ਅਸੀਂ ਤੁਹਾਡੀ ਫਾਈਲ ਪ੍ਰਿਪੇਅਰ ਕਰਾਂਗੇ ਅਗੇਨ ਤੁਸੀਂ ਸਾਨੂੰ 3400 ਰੁਪਈਆ ਦੇਣਾ ਕੋਈ ਅਸੀਂ ਤੁਹਾਡੇ ਕੋਲੋਂ ਲੱਖਾਂ ਰੁਪਈਆ ਨਹੀਂ ਇਸ ਕੰਮ ਦਾ ਲੈ ਰਹੇ ਜਿਹੜੇ ਵੀ ਪੈਸੇ ਲੱਗਣੇ ਆ ਉਹ ਵੀਜ਼ਾ ਲੱਗਣ ਤੋਂ ਬਾਅਦ ਲੱਗਣੇ ਆ ਪਹਿਲਾਂ ਪੈਸੇ ਨਹੀਂ ਦੇਣੇ ਕਿਸ ਤਰੀਕੇ ਨਾਲ ਸਾਡੇ ਤੱਕ ਪਹੁੰਚਿਆ ਜਾ ਸਕਦਾ ਕਿੱਦਾਂ 10 ਸਾਲ ਦਾ ਵੀਜ਼ਾ ਲਵਾਉਣਾ ਹੈ ਮਲਟੀਪਲ ਵੀਜ਼ਾ ਕਿੱਦਾਂ ਤੁਸੀਂ ਕੈਨੇਡਾ ਜਾ ਸਕਦੇ ਜੇ 10 ਸਾਲ ਦੇ ਵੀਜ਼ੇ ਵਾਸਤੇ ਕਿੱਦਾਂ ਤੁਸੀਂ ਆਸਟ੍ਰੇਲੀਆ ਜਾ ਸਕਦੇ ਜੇ ਸੌਖਾ ਤਰੀਕਾ ਜੇ ਸਕਰੀਨ ਦੇ ਉੱਤੇ ਇੱਕ ਨੰਬਰ ਫਲੈਸ਼ ਹੋ ਰਿਹਾ ਇਸ ਨੰਬਰ ਦੇ ਉੱਤੇ ਮਿਸ ਕਾਲ ਕਰ ਦਿਓ ਜਿੱਦਾਂ ਹੀ ਮਿਸ ਕਾਲ ਕਰੋਗੇ ਤੁਹਾਡੇ ਮੋਬਾਈਲ 'ਤੇ ਇੱਕ ਮੈਸੇਜ ਆਏਗਾ ਉਹ ਮੈਸੇਜ ਦੇ ਵਿੱਚ ਇੱਕ ਲਿੰਕ ਦਿੱਤਾ ਹੋਏਗਾ ਜਿਹਨੂੰ ਪ੍ਰੈਸ ਕਰਕੇ ਤੁਸੀਂ ਅਪੁਆਇੰਟਮੈਂਟ ਬਣਾ ਸਕਦੇ ਹੋ ਤੁਸੀਂ ਅਪੁਆਇੰਟਮੈਂਟ ਬਣਾ ਕੇ ਮੇਰੇ ਨਾਲ ਮੇਰੀ ਟੀਮ ਨਾਲ ਮਿਲ ਸਕਦੇ ਹੋ ਜਦੋਂ ਤੁਸੀਂ ਸਾਡੇ ਕੋਲ ਆਓਗੇ ਸਾਰਾ ਤੁਹਾਡੀ ਫਾਈਲ ਦੇ ਉੱਤੇ ਵਰਕ ਕੀਤਾ ਜਾਏਗਾ ਤੁਹਾਨੂੰ ਮੌਕੇ ਦੇ ਉੱਤੇ ਦੱਸ ਦਿੱਤਾ ਜਾਏਗਾ ਤੁਸੀਂ ਕਿੱਦਾਂ ਜਾ ਸਕਦੇ ਜੇ ਵੀਜ਼ਾ ਲੱਗਣਾ ਜਾਂ ਨਹੀਂ ਲੱਗਣਾ ਵੀਜ਼ਾ ਲੱਗਣਾ ਨਾ ਲੱਗਣਾ ਬਾਅਦ ਦੀ ਗੱਲ ਹੁੰਦੀ ਘੱਟੋ ਘੱਟ ਸਾਡੀ ਮੋਰਲ ਰਿਸਪੋਂਸੀਬਿਲਟੀ ਇਹ ਵੀ ਅਸੀਂ ਤੁਹਾਨੂੰ ਗਾਈਡ ਸਹੀ ਕਰੀਏ ਤੁਹਾਨੂੰ ਦੱਸੀਏ ਤੁਹਾਡੇ ਕੇਸ ਦੇ ਵਿੱਚ ਕਮੀਆਂ ਕੀ ਹੈਗੀਆਂ ਸੋ ਦੈਟ ਤੁਸੀਂ ਆਪਣੇ ਆਪ ਨੂੰ ਪ੍ਰਿਪੇਅਰ ਕਰਕੇ ਦੁਬਾਰਾ ਅਪਲਾਈ ਕਰੋ 10 ਸਾਲ ਦਾ ਵੀਜ਼ਾ ਅਮਰੀਕਾ ਅੰਬੈਸੀ ਦਿੰਦੀ ਹੈ ਹਰ ਕਿਸੇ ਦਾ ਨਹੀਂ ਲੱਗਦਾ ਉਹਦਾ ਲੱਗਦਾ ਵਾ ਜਿਹਦੀ ਕੋਈ ਥੋੜ੍ਹੀ ਬਹੁਤੀ ਟਰੈਵਲ ਹਿਸਟਰੀ ਹੈ ਜਿਹਦਾ ਕੋਈ ਬਾਹਰ ਬੰਦਾ ਰਹਿੰਦਾ ਵਾ ਉਹਨੇ ਪਰਪਜ਼ ਆਫ ਵਿਜ਼ਿਟ ਉਹਦਾ ਕਲੀਅਰ ਹੈ ਜਿਹਨੇ ਕਿਸੇ ਨੂੰ ਮਿਲਣ ਜਾਣਾ ਵਾ ਅਸੀਂ ਟੂਰਿਸਟ ਵੀਜ਼ਾ ਪ੍ਰਮੋਟ ਨਹੀਂ ਸੀ ਕਰਦੇ ਅਸੀਂ ਇਸ ਸਾਲ ਤੋਂ ਉੱਤੋਂ ਇਸ ਫਾਈਨੈਂਸ਼ੀਅਲ ਈਅਰ 'ਚ ਇੱਕ ਨਵੀਂ ਟੀਮ ਰੱਖੀ ਹੈ ਜਿਹਦੇ ਅਕੋਰਡਿੰਗਲੀ ਸਾਡੇ ਕੋਲ ਐਕਸਪਰਟ ਨੇ ਅਸੀਂ ਤੁਹਾਡੀ ਕੰਟਰੀ ਦਾ ਵੀਜ਼ਾ ਅਪਲਾਈ ਕਰ ਸਕਦੇ ਹਾਂ ਸਾਡੀ ਕਿਸੇ ਵੀ ਬ੍ਰਾਂਚ ਦੇ ਵਿੱਚ ਆਓ ਸੌਖਾ ਤਰੀਕਾ ਇਹੀ ਹੈਗਾ ਇਸ ਨੰਬਰ ਦੇ ਉੱਤੇ ਮਿਸ ਕਾਲ ਕਰੋਗੇ ਤੁਹਾਨੂੰ ਇੱਕ ਮੈਸੇਜ ਆਏਗਾ ਉਹ ਮੈਸੇਜ ਦੇ ਵਿੱਚ ਇੱਕ ਲਿੰਕ ਹੋਏਗਾ ਜਿਹਦੇ ਨਾਲ ਤੁਸੀਂ ਔਨਲਾਈਨ ਅਪੁਆਇੰਟਮੈਂਟ ਚੁੱਕ ਸਕਦੇ ਹੋ ਔਨਲਾਈਨ ਅਪੁਆਇੰਟਮੈਂਟ ਲੈ ਕੇ ਆਓ ਸਾਡੇ ਕੋਲ ਸਾਰੀ ਦੀ ਸਾਰੀ ਜਾਣਕਾਰੀ ਤੁਹਾਨੂੰ ਮੌਕੇ ਤੇ ਦੇ ਦਿੱਤੀ ਜਾਏਗੀ ਜੀ ਸੋ ਵਿਨੇ ਜੀ ਨਿਊਜ਼ੀਲੈਂਡ ਦੇ ਪਿੱਛੇ ਜੇ ਵੀਜ਼ੇ ਕਾਫੀ ਰਿਫਿਊਜ਼ ਹੋਏ ਨੇ ਔਰ ਜਦੋਂ ਆਸਟ੍ਰੇਲੀਆ ਨੇ ਵੀਜ਼ੇ ਦੇਣੇ ਬੰਦ ਕਰਦੇ ਸੀ ਕੈਨੇਡਾ ਦਾ ਥੋੜਾ ਜਿਹਾ ਰਿਕੁਆਇਰਮੈਂਟ ਔਖੀ ਹੋ ਗਈ ਸੀ ਯੂ ਐੱਸ ਏ ਨੂੰ ਕੋਈ ਪ੍ਰਮੋਟ ਹੀ ਨਹੀਂ ਕਰ ਰਿਹਾ ਸੀ ਉਦੋਂ ਨਿਊਜ਼ੀਲੈਂਡ ਦੇ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਦੇ ਪਿੰਡਾਂ ਦੇ ਵਿਦਿਆਰਥੀ ਗਏ ਸੋ ਇੱਕਦਮ ਪਹਿਲਾਂ ਵਿਦਆਊਟ ਆਈਲੈਟਸ ਅਪਲਾਈ ਕੀਤਾ ਜਾਂਦਾ ਸੀ ਨਿਊਜ਼ੀਲੈਂਡ 24 ਅਕਤੂਬਰ ਨੂੰ ਆਇਲਸ ਮੈਂਡੇਟਰੀ ਕਰ ਦਿੱਤਾ ਗਿਆ ਆਇਲਸ ਤੋਂ ਬਿਨਾਂ ਬੱਚਾ ਨਹੀਂ ਲਵਾਂਗੇ ਕੁਛ ਟਾਈਮ ਬਾਅਦ ਜਿਹੜੇ ਫੰਡਸ ਉਹ ਰਿਕਾਰਡ ਕਰ ਦਿੱਤਾ ਗਿਆ ਕਿ 6 ਮਹੀਨੇ ਪੁਰਾਣੇ ਫੰਡ ਚਾਹੀਦੇ ਨੇ ਉਦੋਂ ਇੱਕ ਪਰਫੈਕਟ ਡੈਸਟੀਨੇਸ਼ਨ ਬਣ ਕੇ ਸਾਹਮਣੇ ਆ ਰਿਹਾ ਸੀ ਨਿਊਜ਼ੀਲੈਂਡ ਬਟ 2 ਝਟਕੇ ਮਿਲੇ ਵਿਦਿਆਰਥੀਆਂ ਨੂੰ ਵਿਦਿਆਰਥੀ ਥੋੜੇ ਜਿਹੇ ਨਿਊਜ਼ੀਲੈਂਡ ਤੋਂ ਪਿੱਛੇ ਹੋ ਗਏ ਸੋ ਅੱਜ ਦੀ ਡੇਟ ਵਿੱਚ ਅਗਰ ਵਿਦਿਆਰਥੀ ਨੇ ਅਪਲਾਈ ਕਰਨਾ ਹੋਵੇ ਨਿਊਜ਼ੀਲੈਂਡ ਲਈ ਕੀ ਅਪਲਾਈ ਕੀਤਾ ਜਾਵੇ ਨਿਊਜ਼ੀਲੈਂਡ ਦੀ ਜੋ ਅਪਡੇਟ ਹੈ ਮਾਰਕੀਟ ਦੀ ਹੋਇਆ ਕਿ ਅੱਜ ਨਿਊਜ਼ੀਲੈਂਡ ਅੰਬੈਸੀ ਵੀਜ਼ਾ ਦੇਣਾ ਚਾਹੁੰਦੀ ਹੈ ਅੰਬੈਸੀ ਸਾਰੇ ਸ਼ਹਿਰਾਂ ਦੇ ਵਿੱਚ ਆ ਕੇ ਫਿਰ ਕੇ ਜਾ ਚੁੱਕੇ ਆ ਅੱਜ ਅੰਬੈਸੀ ਵੀਜ਼ਾ ਉਸ ਸਟੂਡੈਂਟ ਨੂੰ ਦੇਣਾ ਚਾਹੁੰਦੀ ਜਿਹੜਾ ਸਟੂਡੈਂਟ ਕਿਸੇ ਚੰਗੇ ਏਜੰਟ ਕੋਲ ਅਪਲਾਈ ਕਰਦਾ ਸੀਗਾ ਪਹਿਲਾਂ ਸਟੂਡੈਂਟ ਦੇ ਉੱਤੇ ਬੇਸ ਦੇ ਉੱਤੇ ਵੀਜ਼ਾ ਲਿੱਤਾ ਜਾਂਦਾ ਸੀ ਅੱਜ ਏਜੰਟ ਦੀ ਪ੍ਰੋਫਾਈਲ ਦੇ ਉੱਤੇ ਵੀਜ਼ਾ ਆ ਰਿਹਾ ਜਿਹੜੇ ਏਜੰਟ ਦਾ ਆਪਣਾ ਰਿਕਾਰਡ ਮਾੜਾ ਵਾ ਇੱਦਾਂ ਦੇ ਏਜੰਟਾਂ ਨੂੰ ਵੀਜ਼ੇ ਨਹੀਂ ਮਿਲਦੇ ਪਏ ਜਿਹੜੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਸਟੂਡੈਂਟ ਦੀ ਸੌਦੇਬਾਜ਼ੀ ਹੁੰਦੀ ਸੀ ਉਹ ਚੀਜ਼ ਖਤਮ ਹੋ ਚੁੱਕੀ ਹੁਣ ਪ੍ਰਾਈਵੇਟ ਕਾਲਜਾਂ ਨੂੰ ਵੀ ਵੀਜ਼ੇ ਨਹੀਂ ਮਿਲਦੇ ਪਏ ਮੇਰੇ ਕੋਲ 3-3, 4-4 ਵਾਰੀ ਰਿਫਿਊਜ਼ਲਾਂ ਵਾਲਿਆਂ ਦੇ ਵੀਜ਼ੇ ਹੈਗੇ ਆ ਕੋਈ ਬੱਚਾ 2 ਵਾਰੀ ਰਿਫਿਊਜ਼ ਹੋਇਆ 3 ਵਾਰੀ ਰਿਫਿਊਜ਼ ਹੋਇਆ ਮੈਂ ਇਹ ਚੈਲੰਜ ਲੈਣ ਨੂੰ ਤਿਆਰ ਹਾਂ ਜੇਕਰ ਉਹਨੇ ਫਾਈਲ 'ਚ ਨਕਲੀ ਕਾਗਜ਼ ਨਹੀਂ ਸੀ ਆਇਆ ਮੇਰੇ ਕੋਲ ਕਾਗਜ਼ ਲੈ ਕੇ ਆਓ ਮੈਂ ਤੁਹਾਡੀ ਫਾਈਲ ਨੂੰ ਰੀਪ੍ਰਜੈਂਟ ਕਰਾਂਗਾ ਅਸੀਂ ਤੁਹਾਡੇ ਲਈ ਫਾਈਟ ਕਰਾਂਗੇ ਜੇਕਰ ਤੁਸੀਂ ਸਹੀ ਹੈਗੇ ਹੋ ਗਲਤੀ ਕਿੱਥੇ ਹੁੰਦੀ ਹੈ ਨਿਊਜ਼ੀਲੈਂਡ ਵੀਜ਼ੇ ਵਾਸਤੇ ਅੱਜ ਮਜੋਰਿਟੀ ਬੱਚਾ ਸਾਡੇ ਕੋਲ ਆਉਂਦਾ ਉਹ ਨਿਊਜ਼ੀਲੈਂਡ ਤੋਂ ਰਿਫਿਊਜ਼ ਹੈਗਾ ਵਾ ਗਲਤੀ ਕਿੱਥੇ ਹੈਗੀ ਆ ਸਟੂਡੈਂਟ ਨੇ ਆਪ ਫੰਡ ਹੀ ਨਹੀਂ ਸ਼ੋਅ ਕੀਤਾ
ਉਹਨਾਂ ਨੇ ਸਪੈਸ਼ਲ ਮੁਹਿੰਮ ਚਲਾਈ ਆ, ਜਿਹੜਾ ਵੀ ਬੱਚਾ ਸਾਊਥ ਆਈਲੈਂਡ 'ਚ ਜਾਏਗਾ ਉਹਨੂੰ PR ਦੇ ਵਿੱਚ ਹੈਲਪ ਮਿਲੇਗੀ, ਉਹ ਬੱਚਾ ਪੱਕਾ ਸੌਖਾ ਹੋਏਗਾ। ਅੱਗੇ ਲੋਕਾਂ ਵੱਲੋਂ ਨਖਿੱਧਿਆ ਜਾਂਦਾ ਸੀ, ਨਹੀਂ ਜੀ ਸਾਊਥ ਆਈਲੈਂਡ ਆ, ਇਨਵਰ ਕਾਰਗਿਲ ਆ, ਮਾੜੀਆਂ ਜਗ੍ਹਾ ਭੇਜਦੇ ਆ, ਠੰਡਾ ਏਰੀਆ ਵਾ। ਇਹਨਾਂ ਏਰੀਆ ਦੇ ਵਿੱਚ ਅੱਜ ਤੱਕ ਅਸੀਂ ਜਿੰਨੇ ਕੁ ਬੱਚੇ ਭੇਜੇ ਉਹ ਸਾਰੇ ਬੱਚੇ ਕਾਮਯਾਬ ਹੋਏ ਆ, ਰਾਦਰ ਦੈਨ ਆਕਲੈਂਡ ਦੇ ਵਿੱਚ। ਫਿਰ ਵੀ ਤੁਸੀਂ ਆਕਲੈਂਡ ਜਾਣਾ ਚਾਹੁੰਦੇ ਜੋ, ਤੁਸੀਂ ਸਾਡੇ ਕੋਲ ਆਓ, ਅਸੀਂ ਸਰਕਾਰੀ ਕਾਲਜਾਂ ਨੂੰ ਰੀਪ੍ਰਜੈਂਟ ਕਰਦੇ ਹਾਂ, ਸਰਕਾਰੀ ਕਾਲਜਾਂ 'ਚ ਭੇਜਦੇ ਹਾਂ, ਆਕਲੈਂਡ ਯੂਨੀਵਰਸਿਟੀ ਵਿੱਚ ਤੁਹਾਡਾ ਦਾਖਲਾ ਕਰਾ ਸਕਦੇ ਹਾਂ। ਬੜੇ ਥੋੜ੍ਹੇ ਏਜੰਟ ਹੈਗੇ ਆ ਜਿਨ੍ਹਾਂ ਦੇ ਕੋਲ ਇੱਦਾਂ ਦੀਆਂ ਯੂਨੀਵਰਸਿਟੀਆਂ ਦਾ, ਇੱਦਾਂ ਦੇ ਕਾਲਜਾਂ ਦਾ ਐਕਸੈਸ ਹੈਗਾ ਵਾ। ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਅਸੀਂ ਕਦੀ ਨਕਲੀ ਕਾਗਜ਼ ਨਹੀਂ ਲਾਇਆ ਕਿਸੇ ਫਾਈਲ ਦੇ ਵਿੱਚ, ਅਸੀਂ ਕਦੀ ਕਿਸੇ ਸਟੂਡੈਂਟ ਨੂੰ ਇੰਟਰਵਿਊ ਕਢਾਉਣ ਵਾਸਤੇ ਨਹੀਂ ਕਿਹਾ, ਅਸੀਂ ਕਿਸੇ ਦੀ ਇੰਟਰਵਿਊ ਆਪ ਨਹੀਂ ਕਢਾਉਂਦੇ, ਸਟੂਡੈਂਟ ਨੂੰ ਪ੍ਰਪੇਅਰ ਕਰਾਉਂਦੇ ਹਾਂ, ਫਾਈਲ ਵਧੀਆ ਤਰੀਕੇ ਨਾਲ ਬਣਾਉਂਦੇ ਹਾਂ, ਸਾਰੇ ਦੇ ਸਾਰੇ ਕਾਗਜ਼ ਰੀਜਨਲ ਲਾਉਂਦੇ ਹਾਂ। ਤੁਹਾਡਾ ਨਿਊਜ਼ੀਲੈਂਡ ਤੋਂ ਵੀਜ਼ਾ ਰਿਫਿਊਜ਼ ਹੋਇਆ ਵਾ, ਤੁਸੀਂ ਕੈਨੇਡਾ ਤੋਂ ਰਿਫਿਊਜ਼ ਹੋਏ ਹੋ, ਤੁਹਾਡੇ ਆਸਟ੍ਰੇਲੀਆ ਦੀ ਐਮਬੈਸੀ ਨੇ ਫਾਈਲ ਹੋਲਡ ਕਰਕੇ ਰੱਖੀ ਹੋਈ ਹੈ, ਤੁਸੀਂ ਅਮਰੀਕਾ ਤੋਂ ਰਿਫਿਊਜ਼ ਹੋਏ ਹੋ, ਨਹੀਂ ਕੋਈ ਰਸਤਾ ਲੱਭਦਾ ਪਿਆ, ਆਹ ਇੱਕ ਨੰਬਰ ਫਲੈਸ਼ ਹੋ ਰਿਹਾ, ਇਸ ਨੰਬਰ ਦੇ ਉੱਤੇ ਇੱਕ ਮਿਸ ਕਾਲ ਕਰੋਗੇ, ਤੁਹਾਨੂੰ ਇੱਕ ਮੈਸੇਜ ਆਏਗਾ, ਉਸ ਮੈਸੇਜ ਦੇ ਜ਼ਰੀਏ ਤੁਸੀਂ ਅਪੁਆਇੰਟਮੈਂਟ ਬਣਾ ਕੇ ਸਾਨੂੰ ਮਿਲ ਸਕਦੇ ਹੋ। ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੋਏ ਹੋ, ਮਾਯੂਸ ਹੋਣ ਦੀ ਲੋੜ ਨਹੀਂ, ਹਰ ਸਲੂਸ਼ਨ ਹੁੰਦਾ ਹਰ ਚੀਜ਼ ਦਾ, ਹਰ ਸਵਾਲ ਦਾ ਇੱਕ ਜਵਾਬ ਹੁੰਦਾ ਵਾ। ਸਾਡੇ ਕੋਲ ਆਓ, ਮੈਨੂੰ ਮਿਲੋ, ਮੇਰੀ ਟੀਮ ਨੂੰ ਮਿਲੋ, ਮੌਕੇ 'ਤੇ ਤੁਹਾਨੂੰ ਦੱਸ ਦਿਆਂਗੇ ਤੁਹਾਡੇ ਵਾਸਤੇ ਕੀ ਕਰ ਸਕਦੇ ਹਾਂ। ਸੋ ਦੇਖਣ ਵਾਲੇ ਦਰਸ਼ਕਾਂ ਨੂੰ ਇੱਕ ਫਿਰ ਤੋਂ ਦੱਸ ਦਈਏ ਕਿ ਏਂਜਲਸ ਇਮੀਗ੍ਰੇਸ਼ਨ ਤੋਂ ਵਿਨੇ ਹੈਰੀ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਸੋ ਕਿਸੇ ਵੀ ਕੰਟਰੀ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਚਾਹੇ ਨਿਊਜ਼ੀਲੈਂਡ ਹੋਵੇ, ਚਾਹੇ ਆਸਟ੍ਰੇਲੀਆ, ਚਾਹੇ ਕੈਨੇਡਾ, ਚਾਹੇ USA, ਬਾਹਾਂ ਖੋਲ੍ਹ ਕੇ ਤੁਹਾਨੂੰ ਸਵਾਗਤ ਕੀਤਾ ਜਾ ਰਿਹਾ ਏਂਜਲਸ ਇਮੀਗ੍ਰੇਸ਼ਨ ਵੱਲੋਂ। ਇੱਕ ਵਨ ਸਟੋਪ ਸ਼ੋਪ ਏਂਜਲਸ ਇਮੀਗ੍ਰੇਸ਼ਨ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਵੀਜ਼ਾ ਫੈਸਿਲਿਟੀ ਉਹ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਆਪਣਾ ਕੀਮਤੀ ਸਮਾਂ ਖਰਾਬ ਨਾ ਕਰੋ ਵੱਖ ਵੱਖ ਕੰਸਲਟੈਂਟਸ ਦੇ ਕੋਲ ਜਾਣ ਲਈ, ਕਿਉਂਕਿ ਇੱਕ ਛੱਤ ਲਈ ਤੁਹਾਨੂੰ ਸਾਰੀ ਫੈਸਿਲਿਟੀਜ਼ ਮਿਲ ਰਹੀ ਨੇ। ਏਂਜਲਸ ਇਮੀਗ੍ਰੇਸ਼ਨ ਦੇ ਦਫ਼ਤਰ ਵਿੱਚ ਤੁਸੀਂ ਆ ਸਕਦੇ ਹੋ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ, ਦਿੱਲੀ, ਸੇਵਾਵਾਂ ਲੈ ਸਕਦੇ ਹੋ। ਵਿਨੇ ਹੈਰੀ ਜੀ ਨਾਲ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ, ਜਾਂ ਇਹਨਾਂ ਦੀ ਐਕਸਪਰਟ ਟੀਮ ਨੂੰ ਮਿਲਣ ਲਈ ਤੁਸੀਂ ਟੀਵੀ ਸਕਰੀਨ ਦੇ ਚੱਲ ਰਹੇ ਨੰਬਰ 'ਤੇ ਕਾਲ ਕਰ ਸਕਦੇ ਹੋ। ਸੋ ਵਿਨੇ ਜੀ, ਆਸਟ੍ਰੇਲੀਆ ਦੇ ਵੀਜ਼ੇ ਕਾਫੀ ਰਿਫਿਊਜ਼ ਹੋ ਰਹੇ ਨੇ, ਪੰਜਾਬ ਸਕੂਲ ਐਜੂਕੇਸ਼ਨ ਦਾ ਬੱਚਾ ਲੈਣਾ ਬੰਦ ਕਰ ਦਿੱਤਾ ਗਿਆ। ਸੋ ਅੱਜ ਅਗਰ ਵਿਦਿਆਰਥੀ ਹੁਣ ਆਸਟ੍ਰੇਲੀਆ ਜਾਣਾ ਚਾਹੁੰਦਾ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਕੀ ਰਿਸਕ ਲਿਆ ਜਾਵੇ, ਭਾਵੇਂ ਰੀਸੈਂਟ ਪਾਸ ਆਊਟ 2015 ਜਾਂ ਫਿਰ ਮਹੀਨਾ ਰੋਕੇ 2016 ਪਾਸ ਆਊਟ ਹੋ ਜਾਊਗਾ, ਕੀ ਰਿਸਕ ਲਵੇ? ਜਾਂ ਦੇਖੋ, ਅੱਜ ਵੀਜ਼ਾ ਕਿਹਨੂੰ ਮਿਲਦਾ ਪਿਆ ਵਾ? ਅੱਜ ਵੀਜ਼ਾ ਉਸ ਸਟੂਡੈਂਟ ਨੂੰ ਮਿਲਦਾ ਪਿਆ ਜਿਹੜਾ ਕੋਈ ਸਟੂਡੈਂਟ, ਕਿਸੇ ਨੇ ਕੋਈ ਡਿਪਲੋਮਾ ਕੀਤਾ, ਤੁਸੀਂ GNM ਨਰਸਿੰਗ ਕੀਤੀ ਹੋਈ ਹੈ, ਤੁਸੀਂ ਕੰਪਿਊਟਰ ਇੰਜੀਨੀਅਰਿੰਗ ਦਾ, ਤੁਸੀਂ ਇਲੈਕਟ੍ਰੋਨਿਕਸ ਦਾ, ਕਿਸੇ ਤਰ੍ਹਾਂ ਦਾ ਕੋਈ ਡਿਪਲੋਮਾ ਕੀਤਾ ਆ, ਅੱਜ ਵੀ ਵੀਜ਼ਾ ਆ ਰਿਹਾ ਵਾ। ਅੱਜ ਕੋਰ ਸਬਜੈਕਟ ਦੇ ਉੱਤੇ ਦੇਖਦਾ ਪਿਆ ਆਸਟ੍ਰੇਲੀਆ, ਅੱਜ ਤੁਹਾਡੇ 70% ਨੰਬਰ ਹੋਣੇ ਚਾਹੀਦੇ ਆ, ਜੇ 70% ਨੰਬਰ ਨਹੀਂ ਹੈਗੇ ਤਾਂ ਤੁਹਾਨੂੰ ਵੀਜ਼ਾ ਨਹੀਂ ਮਿਲਣਾ, ਦਾਖਲਾ ਤੁਹਾਡਾ ਕੋਈ ਵੀ ਕਰਾ ਦੇਗਾ। ਹੁੰਦਾ ਕੀ ਹੈ, ਫੰਡਾਂ ਦੇ ਨਾਂ 'ਤੇ ਗ੍ਰਾਹੀ ਕੀਤੀ ਜਾਂਦੀ ਹੈ, 50,000 ਰੁਪਏ ਤੋਂ ਲੈ ਕੇ 2,00,000 ਰੁਪਏ ਤੱਕ ਏਜੰਟ ਨੇ ਤੁਹਾਡੇ ਕੋਲੋਂ ਫੰਡ ਦੇ ਮਾਂਜ ਲੈਣੇ ਆ। ਇਹ ਪੈਸੇ ਸਿਰਫ ਆਸਟ੍ਰੇਲੀਆ ਦੇ ਨਾਂ ਦੇ ਉੱਤੇ ਮਿਲਦੇ ਆ ਏਜੰਟਾਂ ਨੂੰ, ਜਿਹਦੇ ਚੱਕਰ ਦੇ ਵਿੱਚ ਆਸਟ੍ਰੇਲੀਆ ਨੂੰ ਪ੍ਰਮੋਟ ਕੀਤਾ ਜਾਂਦਾ। ਪਿਛਲੇ 5-7 ਸਾਲਾਂ 'ਚ ਜਿੰਨੀ ਕੁ ਦੁਨੀਆ ਅੱਜ ਤੱਕ ਆਸਟ੍ਰੇਲੀਆ ਗਈ ਹੈ, ਮੈਨੂੰ ਨਹੀਂ ਲੱਗਦਾ ਕਿਸੇ ਵੀ ਸਟੂਡੈਂਟ ਦੇ ਕੋਲ ਕੋਈ ਫੰਡ ਸੀਗੇ। ਹਰ ਸਟੂਡੈਂਟ ਫਰਜ਼ੀਵਾੜੇ ਦੇ ਨਾਲ ਏਜੰਟਾਂ ਨੂੰ ਪੈਸੇ ਦੇ ਕੇ ਬਾਹਰ ਗਿਆ ਵਾ। ਫੰਡ ਜਦੋਂ ਸ਼ੋਅ ਕਰਨ ਦੀ ਵਾਰੀ ਆਉਂਦੀ ਹੈ, 90 ਦਿਨ ਪੁਰਾਣੇ ਫੰਡ ਚਾਹੀਦੇ ਆ। ਸਟੂਡੈਂਟ ਦੇ ਕੋਲ ਫੰਡ ਨਹੀਂ ਹੁੰਦੇ, ਉਸ ਚੀਜ਼ ਦਾ ਫਾਇਦਾ ਉਠਾ ਕੇ ਏਜੰਟਾਂ ਵੱਲੋਂ ਸਟੂਡੈਂਟ ਦੀ ਕੋਲ ਗ੍ਰਾਹੀ ਕੀਤੀ ਜਾਂਦੀ ਹੈ। ਜੋ ਆਸਟ੍ਰੇਲੀਆ ਅੰਬੈਸੀ ਦੇ ਰੂਲ ਕਹਿੰਦੇ ਆ, ਸਟ੍ਰੀਮਲਾਈਨ ਵੀਜ਼ਾ ਪ੍ਰੋਸੈਸ, ਜਿਹਨੂੰ ਅੱਜ ਸ਼ੁਰੂ ਹੋਏ ਨੂੰ 2.5 ਸਾਲ ਹੋ ਚੁੱਕੇ ਆ, 573 ਕੈਟਾਗਰੀ ਦਾ ਫਾਰਮ ਕੱਢ ਕੇ ਦੇਖ ਲਓ, ਉਹਦੇ 'ਚ ਕਲੀਅਰ ਲਿਖਿਆ ਵਾ ਕਿ ਸਾਨੂੰ ਫੰਡ ਨਹੀਂ ਚਾਹੀਦੇ। ਆਸਟ੍ਰੇਲੀਆ ਸਟੂਡੈਂਟ ਵੀਜ਼ਾ ਦੀ ਫਾਈਲ ਦੌਰਾਨ ਜਦੋਂ ਅੰਬੈਸੀ 'ਚ ਫਾਈਲ ਜਮ੍ਹਾਂ ਕਰਾਉਂਦੇ ਹਾਂ, ਉਹਦੇ 'ਚ ਕੋਈ ਫੰਡ ਜਮ੍ਹਾਂ ਨਹੀਂ ਹੁੰਦੇ, ਸਿਰਫ 2,00,000, 2.5 ਲੱਖ, 3 ਲੱਖ ਰੁਪਇਆ ਏਜੰਟ ਵੱਲੋਂ ਐਡਵਾਂਸ ਲਿੱਤਾ ਜਾਂਦਾ ਵਾ ਫੰਡ ਦੇ ਨਾਂ 'ਤੇ, ਕਹਿ ਕੇ ਕਿ ਅਸੀਂ ਤੇਰੇ ਫੰਡ ਸ਼ੋਅ ਕਰਾਂਗੇ, ਇਹ ਫੰਡ ਦੇ ਪੈਸੇ ਤੂੰ ਸਾਨੂੰ ਦੇਣੇ ਆ। ਜਿੱਥੇ ਤੱਕ ਕਿ ਫਾਈਲ ਦੇ ਵਿੱਚ ਕੋਈ ਵੀ ਫੰਡ ਨਹੀਂ ਲੱਗਦਾ, ਤੁਸੀਂ ਅੰਬੈਸੀ ਦਾ ਫਾਰਮ ਕੱਢ ਲਓ, ਹੁਣੇ ਪ੍ਰਿੰਟ ਕੱਢ ਲਓ, ਉਹਦੇ ਵਿੱਚ ਕਲੀਅਰ ਲਿਖਿਆ ਹੋਇਆ ਜੇ ਤੁਸੀਂ 573 ਦੇ ਵਿੱਚ ਸਟ੍ਰੀਮਲਾਈਨ ਵੀਜ਼ਾ ਪ੍ਰੋਸੈਸ 'ਚ ਅਪਲਾਈ ਕਰਦੇ ਪਏ ਹੋ, ਤੁਸੀਂ ਸਾਨੂੰ ਫੰਡ ਦੀ ਸਟੇਟਮੈਂਟ ਨਹੀਂ ਲਾਣੀ। ਜਦੋਂ ਕਲੀਅਰ ਅੰਬੈਸੀ ਦੇ ਫਾਰਮ ਦੇ ਵਿੱਚ ਲਿਖਿਆ ਜਾ ਰਿਹਾ, ਔਰ ਫਿਰ 2-2, 2.5-2.5 ਲੱਖ ਰੁਪਇਆ ਤੁਸੀਂ ਫੰਡ ਸ਼ੋਅ ਕਰਨ ਦਾ ਦੇ ਰਹੇ ਹੋ, ਇੱਦਾਂ ਦੇ ਏਜੰਟ ਤੁਹਾਡਾ ਵੀਜ਼ਾ ਨਹੀਂ ਲਵਾ ਸਕਦੇ। ਆਸਟ੍ਰੇਲੀਆ ਅਪਲਾਈ ਕਰਨਾ, ਚੰਗੀ ਇਮਾਨਦਾਰੀ ਦੇ ਨਾਲ ਅਪਲਾਈ ਕਰੋ, 70% ਤੋਂ ਥੱਲੇ ਨੰਬਰ ਹੈਗੇ, ਨਾ ਅਪਲਾਈ ਕਰਿਓ, ਆਪਣੇ ਮਾਂ ਬਾਪ ਦੀ ਸਾਰੀ ਜ਼ਿੰਦਗੀ ਦੀ ਕਮਾਈ ਖਰਾਬ ਕਰ ਬੈਠੋ ਜੀ। ਸੋ ਵਿਨੇ ਜੀ, ਪ੍ਰੋਗਰਾਮ ਦੇ ਆਗਾਜ਼ ਵਿੱਚ ਆਪਾਂ ਗੱਲ ਕੀਤੀ ਸੀ ਕਿ ਸੈਮੀਨਾਰ ਕਰਵਾਏ ਜਾ ਰਹੇ ਏਂਜਲਸ ਇਮੀਗ੍ਰੇਸ਼ਨ ਵੱਲੋਂ, ਸੋ ਸਮਾਂ ਘੱਟ ਰਹਿ ਗਿਆ ਆਪਣੇ ਕੋਲ ਸ਼ੋਅ ਦੇ ਵਿੱਚ ਜਾਂਦੀ ਵਾਰ, ਇੱਕ ਵਾਰ ਫਿਰ ਤੋਂ ਆਪਾਂ ਲੋਕਾਂ ਨੂੰ ਅਗਰ ਦੇਖਣ ਵਾਲੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਸੈਮੀਨਾਰ ਕਦੋਂ ਹੋ ਰਿਹਾ, ਕਿੱਥੇ ਹੋ ਰਿਹਾ, ਔਰ ਕੀ ਖਾਸ ਰਹੇਗਾ ਸੈਮੀਨਾਰ ਦੇ ਵਿੱਚ, ਕਿਹੜੇ ਵਿਦਿਆਰਥੀ ਆ ਸਕਦੇ ਨੇ, ਔਰ ਕਿਹੜੇ ਡਾਕੂਮੈਂਟ ਚਾਹੀਦੇ ਨੇ? ਦੇਖੋ, ਅਸੀਂ ਬੇਸਿਕਲੀ ਸੈਮੀਨਾਰ ਰੱਖਿਆ ਯੂਪੀ ਵਾਲੇ ਸਟੂਡੈਂਟ ਵਾਸਤੇ। ਬਹੁਤ ਸਾਰੇ ਪੰਜਾਬੀ ਸੂਬਿਆਂ ਦੇ ਲੋਕ ਨੇ ਜਿਹੜੇ ਕਿ ਯੂਪੀ ਦੇ ਵਿੱਚ ਵੱਸਦੇ ਨੇ, ਕੋਈ ਬਰੇਲੀ 'ਚ ਰਹਿੰਦਾ, ਕੋਈ ਸ਼ਾਹਜਹਾਨਪੁਰ 'ਚ ਹੈ, ਕਾਸ਼ੀਪੁਰ,
ਉਹਨਾਂ ਸਾਰੇ ਸਟੂਡੈਂਟ ਨੂੰ ਜਿਹੜੇ ਕਿ ਯੂਪੀ ਦੇ ਵਿੱਚ ਰਹਿੰਦੇ ਨੇ, ਉੱਤਰਾਖੰਡ ਦੇ ਵਿੱਚ ਰਹਿੰਦੇ ਨੇ, ਸਾਡੀ ਕੋਈ ਸਰਵਿਸ ਲੈਣਾ ਚਾਹੁੰਦੇ ਹੋ, ਤੁਸੀਂ 10 ਤਰੀਕ ਨੂੰ ਐਤਵਾਰ ਨੂੰ ਮੈਨੂੰ ਮਿਲ ਸਕਦੇ ਹੋ ਰੁਦਰਪੁਰ ਦੇ ਵਿੱਚ, ਜਿੱਥੇ ਤੁਸੀਂ ਆਪਣੇ ਮਾਂ ਬਾਪ ਨੂੰ ਨਾਲ ਲੈ ਕੇ ਆਉਣਾ, ਆਪਣੇ ਸਾਰੇ ਕਾਗਜ਼ ਨਾਲ ਲੈ ਕੇ ਆਉਣਾ। ਤੁਹਾਨੂੰ ਮੌਕੇ 'ਤੇ ਦੱਸ ਦਿੱਤਾ ਜਾਏਗਾ ਤੁਸੀਂ ਕਿੱਦਾਂ ਬਾਹਰ ਜਾ ਸਕਦੇ ਹੋ ਜਾਂ ਨਹੀਂ ਜਾ ਸਕਦੇ। ਜ਼ਿਆਦਾ ਜਾਣਕਾਰੀ ਲਈ ਤੁਸੀਂ ਫੇਸਬੁੱਕ ਦੇ ਜ਼ਰੀਏ ਸਾਡੇ ਨਾਲ ਜੁੜੇ ਰਹੋ। ਫੇਸਬੁੱਕ ਦੇ ਵਿੱਚ ਲਾਈਵ ਦੇ ਜ਼ਰੀਏ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਜਾਏਗੀ, ਤੁਹਾਡੇ ਆਪਣੇ ਕੇਸ ਬਾਰੇ ਵੀ, ਜੋ ਵੀ ਅਗਲੀਆਂ ਅਪਡੇਟ ਹੈਗੀਆਂ। ਬਾਕੀ ਤੁਸੀਂ ਦੂਰਦਰਸ਼ਨ ਦੇਖੋ ਰੈਗੂਲਰਲੀ, ਸਾਡੀ ਕੋਸ਼ਿਸ਼ ਹੋਏਗੀ ਅਸੀਂ ਡੇਲੀ ਨਵਾਂ ਸ਼ੋਅ ਲੈ ਕੇ ਨਵੀਆਂ ਜਾਣਕਾਰੀਆਂ ਤੁਹਾਨੂੰ ਦਿਆਂਗੇ। ਬੀਇੰਗ ਐਨ ਏਂਜਲ ਇਮੀਗ੍ਰੇਸ਼ਨ ਇਹ ਸਾਡਾ ਕਾਰੋਬਾਰ ਹੈ, ਅਸੀਂ ਤੁਹਾਡਾ ਵੀਜ਼ਾ ਲਵਾਉਣਾ, ਅਸੀਂ ਤੁਹਾਡੇ ਕੋਲੋਂ ਪੈਸੇ ਲੈਣੇ ਆ ਵੀਜ਼ਾ ਲਵਾਉਣ ਦੇ। ਕੋਈ ਵੀ ਸਰਵਿਸ ਫ੍ਰੀ ਨਹੀਂ ਹੈਗੀ ਇੱਥੇ, ਅਸੀਂ ਉਹ ਪੈਸੇ ਦੇ ਹੱਕਦਾਰ ਉਦੋਂ ਹੈਗੇ ਜਦੋਂ ਤੁਹਾਡਾ ਵੀਜ਼ਾ ਲੱਗੇਗਾ। ਅਸੀਂ ਕਮਿਸ਼ਨਾਂ ਵਾਲਾ ਕੰਮ ਨਹੀਂ ਕਰਦੇ ਕਿ ਜਿਹਦੇ ਨਾਲ ਖਰੀਦੋ ਫਰੋਖਤ ਕੀਤੀ ਜਾਏ, ਤੁਹਾਨੂੰ ਕਿਸੇ ਮਾੜੇ ਕਾਲਜ ਦੇ ਵਿੱਚ ਭੇਜ ਦਈਏ। ਅਸੀਂ ਜਿਹੜੀ ਫੀਸ ਲੈਣੀ, ਅਸੀਂ ਫੀਸ ਤੁਹਾਡੇ ਕੋਲੋਂ ਚਾਰਜ ਕਰਨੀ, ਕਿਉਂਕਿ ਅਸੀਂ ਤੁਹਾਡਾ ਕੰਮ ਕਰਾ ਰਹੇ ਹਾਂ। ਅਸੀਂ ਪੈਸੇ ਉਦੋਂ ਲੈਣੇ ਜਦੋਂ ਤੁਹਾਡਾ ਵੀਜ਼ਾ ਲੱਗਣਾ। ਤੁਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਚਾਹੁੰਦੇ ਜੇ, ਅਮਰੀਕਾ ਤੋਂ ਡਾਕਟਰੀ ਕਰਾਉਣਾ ਚਾਹੁੰਦੇ ਜੇ, ਮੈਂ ਤੁਹਾਡਾ ਦਾਖਲਾ ਕਰਾ ਸਕਦਾ। ਤੁਸੀਂ ਆਪਣੇ ਬੱਚੇ ਨੂੰ ਪਾਇਲਟ ਬਣਾਉਣਾ ਚਾਹੁੰਦੇ ਜੇ, ਮੈਂ ਏਵੀਏਸ਼ਨ ਦੇ ਕੋਰਸ ਦੇ ਵਿੱਚ ਦਾਖਲਾ ਕਰਾਊਂਗਾ, ਚੰਗੀ ਯੂਨੀਵਰਸਿਟੀ ਦੇ ਵਿੱਚ ਕਰਾਊਂਗਾ ਜਿੱਥੇ ਤੁਹਾਡਾ ਬੱਚਾ ਬੈਚਲਰ ਡਿਗਰੀ ਕਰਕੇ ਨਿਕਲੇਗਾ। ਤੁਸੀਂ ਬੱਚੇ ਨੂੰ ਇੰਜੀਨੀਅਰ ਬਣਾਉਣਾ ਚਾਹੁੰਦੇ ਜੇ, ਇੱਕ ਚੰਗਾ ਸੋਫਟਵੇਅਰ ਇੰਜੀਨੀਅਰ, ਇੱਕ ਮਕੈਨੀਕਲ ਇੰਜੀਨੀਅਰਿੰਗ, ਕਿਹੜੀ ਪੜ੍ਹਾਈ ਪੜ੍ਹਾਉਣਾ ਚਾਹੁੰਦੇ ਹੋ, ਉਸ ਪੜ੍ਹਾਈ ਵਾਸਤੇ ਬੱਚੇ ਨੂੰ ਚੰਗੇ ਕਾਲਜ, ਚੰਗੀ ਯੂਨੀਵਰਸਿਟੀ 'ਚ ਭੇਜੋਗੇ, ਚੰਗੇ ਏਜੰਟ ਦੇ ਥਰੂ ਭੇਜੋਗੇ, ਤਾਂ ਤੁਹਾਡਾ ਬੱਚੇ ਦਾ ਕੁਛ ਬਣਨਾ। ਜੇ ਖਰੀਦੋ ਫਰੋਖਤ ਵਾਲੇ ਚੱਕਰ 'ਚ ਪਾਓਗੇ, ਪੈਸੇ ਦੇ ਕੇ ਬੱਚੇ ਨੂੰ ਬਾਰਡਰ ਪਾ ਕੇ ਬਾਹਰ ਭੇਜਣ ਦੀ ਕੋਸ਼ਿਸ਼ ਕਰਦੇ ਪਏ ਹੋ, ਏਜੰਟ ਨੂੰ ਪੈਸੇ ਦੇ ਕੇ ਫੰਡ ਸ਼ੋ ਕਰਾਉਣ ਦੀ ਕੋਸ਼ਿਸ਼ ਕਰਦੇ ਪਏ ਹੋ, ਇੱਦਾਂ ਦੇ ਬੱਚਿਆਂ ਦਾ ਕੁਛ ਨਹੀਂ ਬਣਨਾ। ਜਾਗਰੂਕ ਹੋਵੋ, ਅੱਜ ਸੋਸ਼ਲ ਮੀਡੀਆ ਦਾ ਸਹਾਰਾ ਲਓ, ਕਿਸੇ ਵੀ ਕਾਲਜ ਯੂਨੀਵਰਸਿਟੀ ਜਿਹਦੀ 10 ਪਾਈ ਜਾਂਦੀ ਹੈ, ਉੱਥੇ ਉਸ ਕਾਲਜ ਯੂਨੀਵਰਸਿਟੀ ਨਾਲ ਸੰਪਰਕ ਕਰੋ। ਸੰਪਰਕ ਕਰਕੇ ਦੇਖੋ ਉਹਨਾਂ ਦਾ ਆਥੋਰਾਈਜ਼ ਰਿਪ੍ਰਜੈਂਟੇਟਿਵ ਕੌਣ ਹੈ, ਕਿੱਥੇ ਤੁਹਾਨੂੰ ਭੇਜਿਆ ਜਾ ਰਿਹਾ, ਉਸ ਕਾਲਜ ਯੂਨੀਵਰਸਿਟੀ ਦੇ ਨਾਲ ਉਸ ਏਜੰਟ ਦਾ ਕੋਈ ਲੈਣ ਦੇਣ ਹੈਗਾ। ਅਸੀਂ ਟੋਪ ਐਜੂਕੇਸ਼ਨ ਨੂੰ ਰੀਪ੍ਰਜੈਂਟ ਕਰਦੇ ਹਾਂ, ਮੇਰੀ ਕੰਪਨੀ ਏਂਜਲ ਇਮੀਗ੍ਰੇਸ਼ਨ, ਮੈਂ ਵਿਨੇ ਹਰੀ, ਅਸੀਂ ਇੱਕ ਸਰਟੀਫਾਈਡ ਏਜੰਟ ਹੈਗੇ ਹਾਂ। ਅਸੀਂ ਅਮੈਰੀਕਨ ਰਿਕਰੂਟਮੈਂਟ ਕੌਂਸਲ ਵੱਲੋਂ ਸਰਟੀਫਾਈਡ ਏਜੰਸੀ ਹੈ ਸਾਡੀ, ਜੋ ਕਿ ਪੰਜਾਬ 'ਚ ਹੋਰ ਕਿਸੇ ਵੀ ਏਜੰਸੀ ਸਰਟੀਫਾਈਡ ਨਹੀਂ ਹੈਗੀ। ਸਾਡੇ ਕੋਲ ਇਖਤਿਆਰ ਹੈਗੇ ਆ ਤੁਹਾਨੂੰ ਸਾਰੇ ਅਮਰੀਕਾ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਦਾਖਲਾ ਕਰਾਉਣ ਵਾਸਤੇ। ਮੈਂ ਤੁਹਾਨੂੰ ਯੂਨੀਵਰਸਿਟੀ ਆਫ ਕੈਲੀਫੋਰਨੀਆ ਬਰਕਲੇ 'ਚ ਦਾਖਲਾ ਕਰਾ ਸਕਦਾ, ਜੋ ਕਿ ਦੁਨੀਆ ਦੇ ਵਿੱਚ 5ਵੇਂ ਨੰਬਰ ਦੇ ਉੱਤੇ ਆ। ਮੈਂ ਤੁਹਾਨੂੰ ਕੈਲੀਫੋਰਨੀਆ ਯੂਨੀਵਰਸਿਟੀ ਲੋਸ ਐਂਜਲਸ ਦੇ ਵਿੱਚ ਦਾਖਲਾ ਕਰਾ ਸਕਦਾ। ਮੈਂ ਤੁਹਾਨੂੰ ਨਿਊਯਾਰਕ ਸਟੇਟ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰਾ ਸਕਦਾ। ਇਹ ਸਰਕਾਰੀ ਯੂਨੀਵਰਸਿਟੀਆਂ ਵਾ ਜਿਹੜੀਆਂ ਟੋਪ ਦੀਆਂ ਯੂਨੀਵਰਸਿਟੀਆਂ ਵਾ ਜਿੱਥੋਂ ਪੜ੍ਹਾਈ ਸ਼ੁਰੂ ਹੁੰਦੀ ਹੈ, ਵਰਲਡ ਦੀ ਟੋਪ ਪੜ੍ਹਾਈ ਵਾਸਤੇ ਤੁਸੀਂ ਆਪਣਾ ਬੱਚਾ ਭੇਜ ਸਕਦੇ ਹੋ ਜੀ। ਸੋ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਇੰਜਲਸ ਇਮੀਗ੍ਰੇਸ਼ਨ ਤੋਂ ਵੀ ਨੇ ਹੈਰੀ ਸਾਨੂੰ ਗੱਲਬਾਤ ਕਰ ਰਹੇ ਸੀ, ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ 'ਤੇ। ਤਦ ਤੱਕ ਲਈ ਇਜਾਜ਼ਤ ਚਾਹੁੰਦੇ ਹਾਂ, ਕੋਈ ਵੀ ਜਾਣਕਾਰੀ ਚਾਹੁੰਦੇ ਹੋ ਟੀਵੀ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਕਾਲ ਕਰ ਸਕਦੇ ਹੋ। ਫਿਲਹਾਲ ਇਜਾਜ਼ਤ ਚਾਹਾਂਗੇ, ਸੁਵਿਨੇ ਜੀ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।